जस्ट टीवी देख रहे हो तुसी, मैं केपी सिंह तुहाडा स्वागत करता। करतारपुर लांघे ते सियासत रुख दा नाल नहीं लै रही, पर इस सियासत दे विचाले कोई सुनेहा भी आ रहा। सुनेहा यह आ रहा कि एक पुल उसरेगा दोस्ती दा, ते उस दोस्ती दे पुल ते भारत पाकिस्तान च रिश्ते मजबूत होणगे, सांझा पैणगिया, जिहड़े दोने पंजाबां दा सभ्याचार आ वह भी लीह ते आ जाएगा। इहो जिहीआं कोशिशां भी हो रही, तो इन्हां कोशिशां दे विचाले ये भी खबरां आ रही कि किसी नूं सद्दा कबूल है, किसी ने सद्दा ठुकरा दिता, किसी ने बहाना मार दिता, तो किसी ने कहा सानूं सद्दिया क्यों नहीं। इस सारिया चीज़ों के विचाले एक खबर होर भी आ रही है कि आने वाले समय के पाकिस्तान वालों हिंदुस्तान को टॉक लिए कोई सद्दा भी दिता जा सकता है, तो हिंदुस्तान वालों कहोजी कोशिशां की जाती कोशिशां क्या सराइया लगातार जिहड़ियां चल रही है, पर जो पुख्ता खबर आ जाएगी उस पर भी चर्चा करांगे। पर इन सारिया खबरों के विचाले अज एक सवाल असं पूछा कि करतारपुर लांघा की कुड़त्तन मिटा देगा। फिलहाल तो सद्दे ते सियासत हो रही है, तो अज बहस इस करके करनी पै रही है क्योंकि सद्दा भारत वाले पास समागम होया, उन्दे विच ही सद्दे सियासत हुई, तो हुण पाकिस्तान च समागम हो रहा, उन्दे भी सियासत हो रही है। किहड़े बिंदू ते चर्चा करांगे तुहानूं दस्सिए। करतारपुर लांघे ते नीह पत्थरां दे समागमां च सद्दे ते सियासत बेलगाम है। भारत वाले पास समागम च सद्दे ते सिद्धू दे शिरकत ना करन ते विरोधियों ने वार किया। पंजाब आप ने कहा मुख विरोधी धिर होने के नाते सानूं क्यों नहीं सद्दिया। पाकिस्तान विच संघे बुनियाद मौके विदेश मंत्री सुषमा स्वराज ने सद्दा तो कबूलिया, पर जिवें दस के ड्यूटी लगा दिती। भारत सरकार वालों केंद्रीय मंत्री हरसिंह को बादल दी ते हरदीप पुरी दी। कैप्टन अमरिंदर सिंह ने सरहद पार तो दहशतगर्दी का हवाला देकर पाकिस्तान का सद्दा ठुकरा दिता। तो इस सब के विचाले श्री अकाल तख्त साहब के कार्यकारी जथेदार ज्ञानी हरप्रीत सिंह की नहीं जान के पाकिस्तान, ये भी खबर आई है। तो पर ज्ञानी हरप्रीत सिंह ने डेरा बाबा नानक च समागम मौके ना सदन से नाराजगी जताई है कि साड़ी सरकार ने तो सानू सद्या नहीं, पता नहीं क्यों नहीं सद्या। SGPC प्रधान गोबिंद सिंह लौंगोवाल समागम च हिस्सा लैण लई पहुँच चुके हैं। अमृतसर के MP गुरजीत सिंह ओजला भी समागम में शिरकत करनगे। पाकिस्तान पुजे सिद्धू का वड्डा बयान सामने आया कि धर्म नूं सियासत ते दहशतगर्द चश्मे नाल ना देखो। पाकिस्तान मीडिया के हवाले नाल खबर आ रही है सार्क सम्मेलन में प्रधानमंत्री मोदी नूं सद्दा देने की तैयारी की जा रही है। ये सारिया खबरों पर असं चर्चा करेंगे, सारे बिंदुओं पर चर्चा करेंगे, पर उस सब के विचाले सियासत पहला कहती की है उस सुन लीए। इस तरह से सिख कम्युनिटी ने इस चीज़ को वेलकम किया, मोदी सरकार ने उस अंदाज में वेलकम नहीं किया। ना सुषमा जी आई है, ना उनके दो वज़रा ने आना था। कैप्टन अमरिंदर के बारे में आज भी टाइम्स ऑफ इंडिया लगाया था कि वो आपको रोकना चाह रहे थे। तो ये जो बड़ा दिल है जो पाकिस्तान से है, जो सिख कम्युनिटी ने दिखाया, ये तीसरी जो कुवत है वो क्यों नहीं दिखा रही इतना बड़ा दिल? देखिए, मैं उन चीज़ों में नहीं पढ़ना चाहता, मैं एक पॉजिटिव बात करना चाहता हूं, और वो ये बात है कि धर्म को राजनीति के चश्मे से मत देखो। धर्म को राजनीति और आतंकवाद के चश्मे से मत देखो। इस दुनिया में कौन सा ऐसा जनक और पिता है जिसके दर पे उसके भक्तों को माथा टेकने से रोका जाए? कि पहले जो बॉर्डर खुले होते, पंजाब क्या है, पांचों दरियाओं का, दो इधर हैं दो उधर हैं। तो अगर ये पंजाब आपस में तालमेल बढ़ाता है, पीपल टू पीपल कांटेक्ट बढ़ाता है, और ये रास्ता सिल्कन रूट का उज़्बेकिस्तान कजाकिस्तान वहाँ तक जाता है, तो फिर मुझे लगता है कि खुशहाली 6 महीने में 60 साल की है। सिद्धू जी, आप क्योंकि आजकल वाजपेयी ने भी था, एक बात, एक मिनट, वायदे और अंडे टूटते हैं और कोशिशें कामयाब होती हैं दोस्त। इनविटेशन नहीं दिता साड़ी सरकार ने, ओदे वल तुसी की कहंदे? ओदे पल्ले हुण सरकार नूं पता है क्यों नहीं दिता, पर पाकिस्तान सरकार वालों इनविटेशन श्री अकाल तख्त साहब दे उत्ते आया, फोन भी आया और रिटन भी आया। आखिर नूं डेमोक्रेसी दे विच जिन्नी सरकार इंपोर्टेंस रखदी है, सरकार तां ही हुंदी है जे ऑपोजिशन होवे। विधानसभा दे विच लीडर ऑफ ऑपोजिशन दी ते मुख्यमंत्री दी, लीडर ऑफ द हाउस दी आमने सामने कुर्सी हुंदी है। लीडर ऑफ ऑपोजिशन दा ना किते नाम है, ना कोई इनविटेशन है, ना किते बुलाया गया, ना किते इनवॉल्व कीता गया। असी नहीं कहिंदे हैगे कि सानू और इन्हां दे नाल नाल किसी भी आम आदमी पार्टी दे MLA नूं कोई सद्दा पत्तर नहीं, कोई इनविटेशन नहीं, सिर्फ और सिर्फ ये आपदी राजनीतिक रोटियां सेकण लई उस पवित्र फंक्शन दा भी इन्हां ने राजनीतिकरण कर दिता गया। सवाल कोई पुछांगे, सवाल ऐसे ये पूछा कि करतारपुर लांघा बना के
ਦੋਨੋਂ ਮੁਲਕ ਕਿਵੇਂ ਦੋਸਤੀ ਦਾ ਪੁੱਲ ਉਸਾਰਨ ਕੇ ਅਸੀਂ ਇਹ ਸੌੜੀ ਸਿਆਸਤ ਤੋਂ ਉੱਪਰ ਦੀ ਗੱਲ ਕਰਨੀ ਹੈਗੀ ਆ ਕੋਸ਼ਿਸ਼ ਕਰਾਂਗੇ ਉੱਪਰ ਦੀ ਗੱਲ ਹੋ ਸਕੇ ਖਾਸ ਪੈਨਲ ਸਾਡਾ ਮੌਜੂਦ ਹੈਗਾ ਉਹਨਾਂ ਤੁਹਾਡਾ ਤਾਰੁਫ ਕਰਾ ਰਹੇ ਹਾਂ ਸਟੂਡੀਓ ਦੇ ਵਿੱਚ ਪੈਨਲ ਸਾਡੇ ਪਹੁੰਚ ਚੁੱਕਿਆ ਹੈਗਾ ਡਾਕਟਰ ਗੁਰਦਰਸ਼ਨ ਢਿੱਲੋਂ ਸਿੱਖ ਬੁੱਧੀਜੀਵੀ ਨੇ ਡਾਕਟਰ ਨੂੰ ਤੁਹਾਡਾ ਬਹੁਤ ਸਵਾਗਤ ਹੈ ਗੁਰਵਿੰਦਰ ਸਿੰਘ ਬਾਲੀ ਕਾਂਗਰਸ ਤੋਂ ਨੇ ਚਰਨ ਸਿੰਘ ਬਰਾੜ ਸ਼੍ਰੋਮਣੀ ਅਕਾਲੀ ਦਲ ਤੋਂ ਨੀਲ ਕਰਕ ਆਮ ਆਦਮੀ ਪਾਰਟੀ ਤੋਂ ਸਾਰੇ ਮਾਨਾਂ ਦਾ ਬਹੁਤ ਸਵਾਗਤ ਕਰਦੇ ਹਾਂ ਬ੍ਰਿਗੇਡੀਅਰ KS ਕਾਲੋ ਕੁਲਦੀਪ ਸਿੰਘ ਕਾਲੋ ਇਹ ਡਿਫੈਂਸ ਐਕਸਪਰਟ ਦੇ ਤੌਰ ਤੇ ਸਾਡੇ ਨਾਲ ਮੌਜੂਦ ਹੋਣਗੇ ਸੁਰੱਖਿਆ ਮਾਹਰ ਨੇ ਸੁਰੱਖਿਆ ਜਾਣਕਾਰ ਨੇ ਕਾਲੋ ਸਾਹਿਬ ਤੁਹਾਡਾ ਵੀ ਬਹੁਤ ਸਵਾਗਤ ਹੈ ਸਭ ਤੋਂ ਪਹਿਲਾ ਸਵਾਲ ਗੁਰਵਿੰਦਰ ਸਿੰਘ ਬਾਲੀ ਤੁਹਾਨੂੰ ਕਰਨਾ ਚਾਹੂੰਗਾ ਕਾਂਗਰਸ ਦੀ ਨੁਮਾਇੰਦਗੀ ਕਰਦੇ ਤੁਸੀਂ ਬਾਲੀ ਸਾਹਿਬ ਉੱਥੇ ਸਮਾਗਮ ਕੇਂਦਰ ਦਾ ਸੀਗਾ ਅਤੇ ਇਸ ਕਰਕੇ ਤੁਸੀਂ ਆਪਦੀਆਂ ਮਜਬੂਰੀਆਂ ਗਿਣਾ ਸਕਦੇ ਹੋ ਪਰ ਪਾਕਿਸਤਾਨ ਕੈਪਟਨ ਅਮਰਿੰਦਰ ਸਿੰਘ ਜੇ ਨਹੀਂ ਗਏ ਤਾਂ ਸਿੱਧੂ ਸਾਹਿਬ ਚਲੇ ਗਏ ਇਹਦਾ ਵਖਰੇਵਾਂ ਸਮਝਾ ਸਕਦੇ ਹੋ ਮੈਨੂੰ ਲੱਗਦਾ ਨਹੀਂ ਇਹ ਭਾਅ ਜੀ ਕੋਈ ਗੱਲ ਹੈਗੀ ਸਿੱਧੂ ਸਾਹਿਬ ਨੇ ਇਨਵੀਟੇਸ਼ਨ ਆਇਆ ਸਿੱਧੂ ਸਾਹਿਬ ਚਲੇ ਗਏ ਉਸ ਗੱਲ ਨੂੰ ਕੋਈ ਇਨਵੀਟੇਸ਼ਨ ਅਗਰ ਅਮਰਿੰਦਰ ਸਿੰਘ ਸਾਹਿਬ ਨੂੰ ਆਇਆ ਉਹਨਾਂ ਦੀ ਆਪਣੀ ਸੋਚ ਹੈ ਉਹਨਾਂ ਦੀ ਆਪਣੀ ਗੱਲਬਾਤ ਹੈ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਕਿਹਾ ਜਾਂ ਨਹੀਂ ਜਾਣਾ ਚਾਹੁੰਦੇ ਜਾਂ ਉਹ ਜਾਣਾ ਚਾਹੁੰਦੇ ਚਲੇ ਜਾਂਦੇ ਚੰਗੇ ਤੁਸੀਂ ਬੜਾ ਡਿਪਲੋਮੈਟਿਕ ਜਵਾਬ ਦੇ ਰਹੇ ਹੋ ਨਹੀਂ ਮੈਂ ਉਹ ਮਾਨਯੋਗ ਮੈਂ ਕੋਈ ਡੁਪਲੀਕੇਟ ਤੁਹਾਨੂੰ ਇਹੋ ਜਿਹਾ ਜਵਾਬ ਨਹੀਂ ਦੇ ਰਿਹਾ ਜੋ ਸਿਸਟਮ ਹੈਗਾ ਜੋ ਸਿਸਟਮ ਦੇ ਨਾਲ ਤੁਹਾਨੂੰ ਗੱਲ ਦੱਸ ਰਿਹਾ ਮੁੱਖ ਮੰਤਰੀ ਜੀ ਨੇ ਉਹਨਾਂ ਦੀ ਆਪਣੀ ਇੱਕ ਸੋਚ ਹੈ ਨਹੀਂ ਜਾਣਾ ਉਹਨਾਂ ਨੇ ਪਾਕਿਸਤਾਨ ਮੀਡੀਆ ਦੇ ਵਿੱਚ ਸਵਾਲ ਪੁੱਛਿਆ ਜਾ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਕਿਉਂ ਨਹੀਂ ਆ ਰਹੇ ਨਹੀਂ ਮੈਂ ਤਾਂ ਤੁਹਾਨੂੂੰ ਦੱਸ ਰਿਹਾ ਸੀ ਇਹ ਤਾਂ ਇਹ ਹੁਣ ਇਨਵੀਟੇਸ਼ਨ ਨਵਜੋਤ ਸਿੰਘ ਸਿੱਧੂ ਜਿਹੜਾ ਜਵਾਬ ਦਿੰਦੇ ਆ ਨਾ ਉਸ ਸਿੱਧੂ ਜਵਾਬ ਵੀ ਤੁਸੀਂ ਸੁਣ ਲਿਆ ਉਹਨਾਂ ਨੇ ਕਿਹਾ ਕਿ ਧਰਮ ਨੂੰ ਸਿਆਸਤ ਤੇ ਦਹਿਸ਼ਤ ਦੇ ਚਸ਼ਮੇ ਨਾਲ ਨਹੀਂ ਦੇਖਣਾ ਚਾਹੀਦਾ ਇਹਦਾ ਜਵਾਬ ਕਿਹਨੂੰ ਦਿੱਤਾ ਉਹਨਾਂ ਨੇ ਨਹੀਂ ਨਹੀਂ ਇਹ ਜੇ ਸੁਸ਼ਮਾ ਸਵਰਾਜ ਜੀ ਨਹੀਂ ਗਏ ਤੇ ਇਹਦੇ ਬਾਰੇ ਕੀ ਕਹੋਗੇ ਸੁਸ਼ਮਾ ਸਵਰਾਜ ਨੇ ਅੱਗੇ ਡਿਊਟੀ ਲਾਈ ਆ ਨਹੀਂ ਨਹੀਂ ਲਾਤੀ ਉਹਨਾਂ ਨੇ ਅੱਗੇ ਸ਼ਾਇਦ ਹੋ ਸਕਦਾ ਕੈਬਨਿਟ ਮੰਤਰੀ ਨੇ ਇਹ ਵੀ ਇਹਨਾਂ ਨੂੰ ਵੀ ਕਹਿਤਾ ਸੁਸ਼ਮਾ ਸਵਰਾਜ ਕਿਹੜੇ ਚਸ਼ਮੇ ਨਾਲ ਦੇਖਦੇ ਚੋ ਨਹੀਂ ਨਹੀਂ ਚਸ਼ਮਾ ਦੱਸਣਾ ਨਹੀਂਗਾ ਹੈ ਜੀ ਸੁਸ਼ਮਾ ਸਵਰਾਜ ਇਸ ਸੱਦੇ ਨੂੰ ਕਿਹੜੇ ਚਸ਼ਮੇ ਨਾਲ ਦੇਖਦੇ ਮੈਂ ਤਾਂ ਕਿਸੇ ਵੀ ਚਸ਼ਮੇ ਨਾਲ ਨਹੀਂ ਦੇਖਦਾ ਮੈਂ ਤਾਂ ਇੱਕੋ ਚਸ਼ਮੇ ਦੇ ਨਾਲ ਦੇਖਦਾ ਜਿਹੜਾ ਮੇਰਾ ਚਸ਼ਮਾ ਲੱਗਦਾ ਕਿ ਪਿਤਾ ਪਰਮੇਸ਼ਰ ਦਾ ਬਹੁਤ ਵੱਡਾ ਕੰਮ ਹੋਇਆ ਦੋਨੋਂ ਕੰਟਰੀਆਂ ਆਪਸ 'ਚ ਮਿਲੀਆਂ ਹੈਗੀਆਂ ਨੇ ਦੋਨੋਂ ਕੰਟਰੀਆਂ ਕਿਤੇ ਇਮਰਾਨ ਖਾਨ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਮੋਦੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਆਪਣੇ ਹਿੰਦੁਸਤਾਨ ਦੀ ਕੈਬਨਿਟ ਦਾ ਵੀ ਧੰਨਵਾਦ ਕਰਦੇ ਹਾਂ ਜੋ ਹੋਇਆ ਬਹੁਤ ਅੱਛਾ ਹੋਇਆ ਚਾਹੇ 70-71 ਸਾਲ ਬਾਅਦ ਹੋਇਆ ਇੱਕ ਖਿਲਾੜੀ ਨੇ ਆ ਕੇ ਇਹ ਕੰਮ ਕੀਤਾ ਜੇ ਸਾਡੇ ਉੱਧਰ ਦੇ ਕਲਾਕਾਰ ਨੇ ਉਹਨਾਂ ਨੇ ਇਹ ਕੰਮ ਕੀਤੇ ਜੇ ਸਿਆਸਤਦਾਨਾਂ ਕੋਲੋਂ 70 ਸਾਲ 'ਚ ਨਹੀਂ ਹੋਏ ਮੈਂ ਕਹਿੰਦਾ ਖਿਲਾੜੀਆਂ ਦੇ ਬਹੁਤ ਵੱਡੇ ਦਿਲ ਨੇ ਔਰ ਇਹਨਾਂ ਨੇ ਆਪਸ ਦੇ ਵਿੱਚ ਦੋ ਖਿਡਾਰੀਆਂ ਨੇ ਤਾਂ ਕੰਮ ਕਰਤੇ ਪਰ ਸਿਆਸਤ ਉਹਨਾਂ ਖਿਡਾਰੀਆਂ ਨੂੰ ਬਰਦਾਸ਼ਤ ਨਹੀਂ ਕਰ ਰਹੀ ਨਹੀਂ ਮੈਂ ਇਹਦਾ ਮਤਲਬ ਫਿਰ ਇਹੀ ਹੈ ਨਾ ਦੋ ਖਿਡਾਰੀਆਂ ਨੇ ਕੰਮ ਕਰਤੇ ਇਮਰਾਨ ਖਾਨ ਖਿਡਾਰੀ ਆ ਨਵਜੋਤ ਸਿੱਧੂ ਖਿਡਾਰੀ ਆ ਕਿਹਨੇ ਉਸ ਸਿੱਧੂ ਨੂੰ ਕ੍ਰੈਡਿਟ ਨਹੀਂ ਦੇਣਾ ਨਹੀਂ ਕੌਣ ਕੌਣ ਕਹਿੰਦਾ ਕ੍ਰੈਡਿਟ ਨਹੀਂ ਦੇਣਾ ਜੀ ਅਸੀਂ ਕਹਿੰਦੇ ਆ ਉਹਨਾਂ ਦੀ ਮਹਾਨਤਾ ਇਹਨਾਂ ਨੇ ਇਸ ਦੇਸ਼ ਦੇ ਵਿੱਚ ਅਗਰ ਉੱਥੋਂ ਹੋ ਕੇ ਆਏ ਨੇ ਇੱਕ ਇਨਵੀਟੇਸ਼ਨ ਦੇ ਉੱਤੇ ਗਏ ਹਿੰਦੁਸਤਾਨ ਦੀ ਸਰਕਾਰ ਨੇ ਉਹਨਾਂ ਨੂੰ ਮਨਜ਼ੂਰੀ ਦਿੱਤੀ ਇੱਕ ਮਾਨਯੋਗ ਮੋਦੀ ਜੀ ਬਿਨਾਂ ਬੁਲਾਏ ਉੱਥੇ ਗਏ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਲੋਟ ਆਫ ਡਿਫਰੈਂਸ ਤੁਸੀਂ ਦੇਖੋ ਕਿੱਡਾ ਵੱਡਾ ਡਿਫਰੈਂਸ ਹੈਗਾ ਇਸ ਚੀਜ਼ ਦਾ ਕਿ ਉਹ ਉੱਥੇ ਸੱਦੇ ਦੇ ਤੇ ਮਨਜ਼ੂਰੀ ਵੀ ਹਿੰਦੁਸਤਾਨ ਦੀ ਗਵਰਨਮੈਂਟ ਨੇ ਦਿੱਤੀ ਉਹਨਾਂ ਨੂੰ ਤੇ ਅੱਜ ਅਸੀਂ ਫਿਰ ਧੰਨਵਾਦ ਕਰਾਂਗੇ ਕਿ ਫਿਰ ਇਮਰਾਨ ਖਾਨ ਸਾਹਿਬ ਨੇ ਇਹ ਜੀ ਗੱਲ ਕੀਤੀ ਫਿਰ ਸਾਡੀ ਹਿੰਦੁਸਤਾਨ ਦੀ ਗਵਰਨਮੈਂਟ ਨੇ ਉਹਨਾਂ ਨੂੰ ਕਿਹਾ ਅਸੀਂ ਇਹ ਕਹੀਏ ਕਿ ਦੋਨੋਂ ਗਵਰਨਮੈਂਟਾਂ ਨੇ ਬਹੁਤ ਅੱਛੇ ਕੰਮ ਕੀਤੇ ਔਰ ਬਹੁਤ ਹੀ ਅੱਛੀ ਗੱਲ ਹੋਈ ਮਤਲਬ ਕਹਿੰਦੇ ਕਿ ਆਪਸ 'ਚ ਡੇਰਾ ਬਾਬਾ ਨਾਨਕ 'ਚ ਕਿਉਂ ਨਹੀਂ ਆਏ ਹਾਂਜੀ ਸਿੱਧੂ ਸਾਹਿਬ ਡੇਰਾ ਬਾਬਾ ਨਾਨਕ ਸਮਾਗਮ 'ਚ ਕਿਉਂ ਨਹੀਂ ਪਹੁੰਚੇ ਨਹੀਂ ਨਹੀਂ ਇਹ ਹੋਰ ਵਰਪਨ ਸੀ ਉਹਨਾਂ ਦਾ ਮੈਂ ਤਾਂ ਇੰਨੀ ਗੱਲ ਕਹਾਂਗਾ ਕਿ ਉਹਨਾਂ ਦਾ ਹੀ ਨਾਂ ਉਸਲਦਾ ਉੱਥੇ ਉਹਨਾਂ ਦੀ ਹੀ ਗੱਲ ਹੁੰਦੀ ਨਹੀਂ ਆਏ ਕਿਉਂ ਨਹੀਂ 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 ਆਏ ਉਹਨਾਂ ਦਾ ਵਰਪਨ ਨਹੀਂ ਵੀ ਮੈਂ ਆਪਣਾ ਨਾਂ ਇੰਨਾ ਨਹੀਂ ਕਰਨਾ ਚਾਹੁੰਦਾ ਅੱਜ ਫਿਰ ਚਲੇ ਗਏ ਨੇ ਉੱਥੇ ਉਹ ਅੱਛਾ ਵੱਡਾ ਪੰਨ ਦਿਖਾਇਆ ਉਹਨਾਂ ਨੇ ਮੈਂ ਇਹੋ ਜੀ ਨੀਲ ਗਰੋ ਸਾਹਿਬ ਜੀ ਤੁਸੀਂ ਫਿਰ ਛੋਟਾ ਪੰਨ ਦਿਖਾ ਰਹੇ ਹੋ ਉਹਨਾਂ ਦਾ ਵੱਡਾ ਪੰਨ ਦਿਖਾਇਆ ਤੁਸੀਂ ਕਹਿ ਰਹੇ ਹੋ ਨਾ ਸਾਨੂੰ ਇਨਵੀਟੇਸ਼ਨ ਨਾ ਸਾਡਾ ਕਿਤੇ ਨਾਮ ਦੇਖੋ ਕੇਪੀ ਜੀ ਸਭ ਤੋਂ ਪਹਿਲਾਂ ਤਾਂ ਕੱਲ ਇੱਕ ਬਹੁਤ ਇਤਿਹਾਸਕ ਦਿਨ ਸੀ ਜਿਹੜਾ ਇਹਨਾਂ ਰਾਜਨੀਤਿਕ ਪਾਰਟੀਆਂ ਨੇ ਉਸ ਦਾ ਮਜ਼ਾ ਬਿਲਕੁਲ ਕਿਰਕਰਾ ਕਰਤਾ ਉਸ ਖੁਸ਼ਬੋਜ ਨੂੰ ਜਿਹੜਾ ਹੈਗਾ ਬਿਲਕੁਲ ਕਿਰਕਰਾ ਕਰਕੇ ਰੱਖ ਦਿੱਤਾ ਹੈਗਾ ਅਸੀਂ ਇਸ ਦੇ ਉੱਤੇ ਕੋਈ ਸਿਆਸਤ ਨਹੀਂ ਕਰਦੇ ਔਰ ਨਾ ਤੁਸੀਂ ਦੇਖਿਆ ਹੋਣਾ ਤੁਸੀਂ ਇੱਕ ਪਾਰਟ ਉਸਦਾ ਕੱਲ੍ਹ ਜਿਹੜੀ ਤੁਸੀਂ ਜਿਹੜੀ ਕਿ ਉਹਨਾਂ ਦੀ ਬਾਈਟ ਦਿਖਾ ਰਹੇ ਸੀ ਅਮਨ ਅਰੋੜਾ ਜੀ ਦੀ ਉਹ ਤੁਸੀਂ ਉਹਦਾ ਇੱਕ ਪਾਰਟ ਦਿਖਾ ਰਹੇ ਹੋ ਉਹਨਾਂ ਨੇ ਜਾਣੀ ਕਿ ਵੱਡੇ ਕੰਟੈਸਟ ਦੇ ਵਿੱਚ ਇਹ ਆਖਿਆ ਸੀ ਜੇ ਅਸੀਂ ਪ੍ਰੋਟੋਕੋਲ ਦੀ ਗੱਲ ਕਰੀਏ ਕਿਉਂਕਿ ਗੱਲ ਇੱਥੋਂ ਚੱਲੀ ਸੀ ਕਿਉਂਕਿ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿਸੇ ਚੀਜ਼ ਦਾ ਨੀਂਹ ਪੱਥਰ ਰੱਖਿਆ ਗਿਆ ਉਹ ਵੀ ਬਿਨਾਂ ਪੱਥਰ ਤੋਂ ਔਰ ਮਤਲਬ ਨਾਵਾਂ ਦੇ ਵਿੱਚ ਉਲਝ ਕੇ ਰਹਿ ਗਈਆਂ ਦੋਨੋਂ ਪਾਰਟੀਆਂ ਜਿਸ ਤਰੀਕੇ ਦੀ ਉੱਥੇ ਸਿਆਸਤ ਹੋਈ ਉੱਥੇ ਗੱਲ ਇਹ ਆ ਰਹੀ ਸੀ ਕਿ ਸਾਨੂੰ ਜਿਹੜਾ ਇਨਵੀਟੇਸ਼ਨ ਨਹੀਂ ਮਿਲਿਆ ਜੇ ਪ੍ਰੋਟੋਕੋਲ ਦੀ ਗੱਲ ਕਰੀਏ ਤਾਂ ਜਾਣੀ ਕਿ ਸਾਡੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈ ਹਰਪਾਲ ਚੀਮਾ ਜੀ ਉਹਨਾਂ ਨੂੰ ਇਨਵੀਟੇਸ਼ਨ ਆਉਣਾ ਚਾਹੀਦਾ ਸੀ ਪਰ ਅਸੀਂ ਇੱਥੇ ਸਿਆਸਤ ਨਹੀਂ ਕਰਦੇ ਸਾਡਾ ਤਾਂ ਇਹ ਮੰਨਣਾ ਹੈਗਾ ਕਿ ਗੁਰੂ ਮਹਾਰਾਜ ਦੇ ਜਿਹੜੀਆਂ ਸਿੱਖਿਆਵਾਂ ਹੈਗੀਆਂ ਜਦੋਂ ਉਹ ਮੱਕੇ ਮਦੀਨੇ 'ਚ ਵੀ ਗਏ ਸੀ ਜਦੋਂ ਕੁਝ ਲੋਕਾਂ ਨੇ ਵਿਰੋਧ ਕੀਤਾ ਕਿ ਤੁਸੀਂ ਇੱਧਰ ਪੈਰ ਕੀਤੇ ਹੋਏ ਆ ਅਤੇ ਇੱਧਰ ਤਾਂ ਸਾਡਾ ਜਾਣੀ ਕਿ ਰੱਬ ਵਸਦਾ ਤਾਂ ਉਹਨੂੰ ਗੁਰੂ ਮਹਾਰਾਜ ਨੇ ਆਖਿਆ ਸੀ ਬਾਬਾ ਨਾਨਕ ਨੇ ਜਿੱਧਰ ਰੱਬ ਨਹੀਂ ਵਸਦਾ ਮੇਰਾ ਉੱਧਰ ਪੈਰ ਕਰ ਦਿਓ ਅਸੀਂ ਜਿਹੜਾ ਹੈਗਾ
ਸੱਦਾ ਪੱਤਰ ਹੈਗਾ ਉਹ ਮਨਜ਼ੂਰ ਕਿਉਂ ਨਹੀਂ ਹੁੰਦਾ? ਕਈਆਂ ਨੂੰ ਮਨਜ਼ੂਰ ਹੁੰਦਾ, ਕਈ ਬਹਾਨੇ ਮਾਰ ਦਿੰਦੇ ਹੈਗੇ ਆ। ਸਾਡਾ ਸਵਾਲ ਇੱਕੋ ਹੈਗਾ ਕਿ ਕਰਤਾਰਪੁਰ ਲਾਂਘਾ ਕੁੜੱਤਣ ਖਤਮ ਕਰ ਸਕੇਗਾ? ਕਰਤਾਰਪੁਰ ਲਾਂਘਾ ਬਣਾ ਕੇ ਦੋਨੋਂ ਮੁਲਕ ਕਿਵੇਂ ਦੋਸਤੀ ਦਾ ਪੁੱਲ ਉਸਾਰਨਗੇ? ਚੰਦੀ ਬਰਾੜ, ਸਿਆਸਤ ਤੁਹਾਡੇ ਤੋਂ ਵੀ ਬਹੁਤ ਹੋਈ ਆ ਕਿ ਤੁਸੀਂ ਭਾਰਤੀ ਜਨਤਾ ਨਾਲ ਪਾਰਟੀ ਨਾਲ ਮਿਲ ਕੇ ਇਹੋ ਜਿਹੀ ਸਿਆਸਤ ਕੀਤੀ ਕਿ ਤੁਸੀਂ ਸਾਰੇ ਸਮਾਗਮ ਦੇ ਵਿੱਚ ਕੁੜੱਤਣ ਖਿਲਾਰ ਦਿੱਤੀ, ਕੀ ਜਵਾਬ? ਸਭ ਤੋਂ ਪਹਿਲਾਂ ਤਾਂ ਦੋਨੋਂ ਦੇਸ਼ ਦੇ ਪ੍ਰਧਾਨ ਮੰਤਰੀ ਇਸ ਗੱਲ ਦੀ ਵਧਾਈ ਦੇ ਪਾਤਰ ਹਨ ਜਿਨ੍ਹਾਂ ਨੇ ਇਹ ਜਿਹੜੀ 70 ਸਾਲ ਦੀ ਸਮਝ ਲਓ ਅਰਦਾਸ ਹੁੰਦੀ ਸੀ ਉਹਨੂੰ ਸਿਰੇ ਲਾਇਆ ਔਰ ਸਿਰੇ ਚੜ੍ਹਾਇਆ। ਅਤੇ ਮੈਂ ਇੱਕ ਗੱਲ KP ਜੀ ਇੱਕ ਗੱਲ ਕਹੂੰਗਾ ਕਿ ਗੁਰੂ ਸਾਹਿਬ ਦਾ ਕੌਤਕ ਹੀ ਸੀ ਜਿਹੜਾ ਕਿ ਬੜੇ ਸਾਲਾਂ ਦੀਆਂ ਬੜੇ ਸਮਿਆਂ ਦੀਆਂ ਸਰਕਾਰਾਂ ਸਾਰੀਆਂ ਹੀ ਕੋਸ਼ਿਸ਼ ਕਰਦੀਆਂ ਰਹੀਆਂ ਅਤੇ ਗੱਲ ਸਿਰੇ ਨਹੀਂ ਚੜ੍ਹੀ, ਪਰ ਜਦੋਂ ਚੜ੍ਹਨ 'ਤੇ ਆਈ ਤਾਂ ਸਮਝ ਲਓ 24 ਘੰਟਿਆਂ 'ਚ ਹੀ ਦੋਨੋਂ ਸਰਕਾਰਾਂ ਨੇ ਜਿਹੜਾ ਸੀਗਾ ਉਹ ਫੈਸਲਾ ਪ੍ਰਵਾਨ ਕਰ ਲਿਆ। ਇਹਦੇ ਲਈ ਨਾਨਕ ਨਾਮ ਲੇਵਾ ਸਾਰੀ ਸੰਗਤ ਜਿਹੜੀ ਹੈ ਉਹ ਵਧਾਈ ਦੀ ਪਾਤਰ ਹੈ। ਰਹੀ ਗੱਲ ਸਮਾਗਮ ਦੇ ਵਿੱਚ ਸਿਆਸਤ ਦੇ ਭਾਰੂ ਹੋਣ ਦੀ, ਮੈਂ ਇੱਥੇ ਨਾ ਥੋੜ੍ਹੀ ਜਿਹੀ ਗੱਲ ਭਾਵੇਂ ਜਾਊਗੀ ਬਾਲੀ ਸਾਹਿਬ ਦੇ ਜਾਂ ਇਹਨਾਂ ਦੀ ਪਾਰਟੀ ਦੇ ਖਿਲਾਫ਼, ਜਦੋਂ ਕਰੂੰਗਾ ਤਾਂ ਉਹ ਸਿਆਸਤ ਫਿਰ ਬਣਦੀ ਹੈ। ਮੈਂ ਇੱਕ ਬੇਨਤੀ ਕਰਦੇ ਹਾਂ, ਸਰਕਾਰ ਕੋਲ ਸੈਂਟਰ ਦੀ ਸਰਕਾਰ ਨੇ ਪ੍ਰਸਤਾਵ ਭੇਜਤਾ ਸੀ ਕਿ ਆਹ ਪ੍ਰੋਗਰਾਮ ਹੈ, ਜੇ ਸਹੀ ਢੰਗ ਨਾਲ ਸਰਕਾਰ ਹੈਂਡਲ ਕਰਦੀ। ਔਰ ਮੈਂ ਹਾਲਾਂਕਿ ਆਮ ਆਦਮੀ ਪਾਰਟੀ ਦੇ ਹਮੇਸ਼ਾ ਖਿਲਾਫ਼ ਬੋਲੀਦਾ ਔਰ ਇਸ ਗੱਲ ਨਾਲ ਮੈਂ ਸਹਿਮਤੀ ਦਿੰਦਾ ਕਿ ਸਾਰੀਆਂ ਪਾਰਟੀਆਂ ਛੋਟੇ ਤੋਂ ਵੱਡੀਆਂ, ਭਾਵੇਂ ਕੋਈ ਜਮ੍ਹਾਂ ਹੀ ਛੋਟਾ ਦਲ ਹੈ, ਭਾਵੇਂ ਕੋਈ MLA ਨਹੀਂ ਬਣਿਆ ਕਦੇ ਇਲੈਕਸ਼ਨ ਲੜਦਾ, ਸਾਰੇ ਧਾਰਮਿਕ ਸੰਸਥਾਵਾਂ ਅਤੇ ਸਾਰੇ MLA ਸਾਬਕਾ MLA ਦੂਜੇ ਤੀਜੇ, ਇਹ ਸਰਕਾਰ ਦਾ ਫਰਜ਼ ਬਣਦਾ ਸੀ ਇੱਕ ਪਲੇਟਫਾਰਮ 'ਤੇ ਇਕੱਠੇ ਕਰਨ ਦਾ। ਪਰ ਜਿਹੜੇ ਨੀਂਹ ਪੱਥਰ ਰੱਖਣ ਤੋਂ ਇੱਕ ਦਿਨ ਪਹਿਲਾਂ ਦੁਪਹਿਰ ਤੱਕ ਉੱਥੇ ਐਸਾ ਮਾਹੌਲ ਬਣ ਗਿਆ ਕਿ ਉਹਨਾਂ ਨੇ ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਦਾ ਵੀ ਉੱਤੋਂ ਨਾਂ ਆਇਆ ਵੀ ਆਉਣਾ, ਜਾਂ ਸਾਂਪਲਾ ਸਾਹਿਬ ਦਾ ਵੀ ਨਾਂ ਆਇਆ ਵੀ ਆਉਣਾ, ਪੁਰੀ ਸਾਹਿਬ ਦਾ ਵੀ ਆਉਣਾ, ਅਤੇ ਜਿਹੜੀ ਕੇਂਦਰ ਨੂੰ ਇੱਕ ਲਿਸਟ ਭੇਜੀ ਮੌਜੂਦਾ ਸਰਕਾਰ ਨੇ ਉਹਦੇ ਵਿੱਚ ਇਹਨਾਂ ਦਾ ਕਿਸੇ ਦਾ ਨਾਂ ਤੱਕ ਹੀ ਨਹੀਂ ਰੱਖਿਆ ਗਿਆ, ਜਿਹਦੇ ਕਰਕੇ ਦੁਬਾਰਾ ਸੈਂਟਰ ਨੂੰ ਫਿਰ ਹਸਤਸ਼ੇਪ ਲੈ ਕੇ ਅਤੇ ਸਾਰਾ ਪ੍ਰੋਗਰਾਮ ਜਿਹੜਾ ਹੈਗਾ ਉਹਨੂੰ ਉਹਦੇ ਵਿੱਚ ਇੰਟਰਵਿਊ ਕਰਨਾ ਪਿਆ। ਉਲਝ ਜਾਵਾਂਗੇ, ਨਹੀਂ ਉਲਝ ਜਾਵਾਂਗੇ, ਮੇਰਾ ਸਵਾਲ ਬੜਾ ਸਿੱਧਾ, ਲੋਕ ਪੁੱਛਦੇ ਪਏ ਆ ਸੁਖਬੀਰ ਸਿੰਘ ਬਾਦਲ ਨੂੰ ਉੱਥੇ ਕਿਉਂ ਸੱਦਿਆ ਗਿਆ ਸੀ? ਨਹੀਂ ਦੇਖੋ, ਪਾਰਟੀ ਦੇ ਪ੍ਰਧਾਨ ਹੈ, ਮੈਂ ਤਾਂ ਕਹਿੰਦਾ ਆਪ ਵਾਲਿਆਂ ਨੂੰ ਵੀ ਸੱਦਣਾ ਚਾਹੀਦਾ ਸੀ। ਜੇ ਸੁਖਬੀਰ ਸਿੰਘ ਬਾਦਲ ਨੂੰ ਕਿਹਨੇ ਸੱਦਿਆ ਸੀ? ਜੇ ਉਹ ਤਾਂ ਸੈਂਟਰ ਨੇ ਜਦੋਂ ਬਣਾਈ, ਸੈਂਟਰ ਨੇ ਸੱਦਿਆ ਸੀਗਾ, ਸੈਂਟਰ ਨੇ ਸੱਦਿਆ ਸੀ, ਸੈਂਟਰ ਨੇ ਹੀ ਆਮ ਆਦਮੀ ਪਾਰਟੀ ਨੂੰ ਸੱਦਣਾ ਸੀ ਨਾ? ਨਹੀਂ, ਉਹਦੇ 'ਚ ਸਟੇਟ ਨੇ ਸੱਦਣਾ ਸੀ, ਸਟੇਟ ਜਿਹੜਾ ਮੈਂ ਪਹਿਲਾਂ ਗਿਆ ਸੀ ਨਾ, ਉਲਝ ਜਾਵਾਂਗੇ, ਮੈਂ ਪਹਿਲਾਂ ਗਿਆ ਸੀ, ਕਮਿਊਨੀਕੇਸ਼ਨ ਹੈ, ਉਲਝ ਜਾਵਾਂਗੇ, ਉਲਝ ਜਾਵਾਂਗੇ, ਮੈਂ ਪਹਿਲਾਂ ਗਿਆ ਸੀ, ਉਲਝ ਜਾਵਾਂਗੇ, ਨਹੀਂ ਉਲਝਦੇ ਨਹੀਂ ਹੈ, ਮੈਂ ਫੇਰ ਕਹੂੰਗਾ ਕਿ ਸੈਂਟਰ ਦਾ, ਸੈਂਟਰ ਸਰਕਾਰ ਦਾ ਇਹਦਾ ਮਤਲਬ ਗੇਮ ਪਲਾਨ ਜਿਹੜਾ ਸੈਂਟਰ ਤੋਂ ਚੱਲਿਆ, ਗੇਮ ਪਲਾਨ ਸੈਂਟਰ ਤੋਂ ਚੱਲਿਆ, ਇੱਥੇ ਆ ਕੇ ਉਹ ਥੋਪ ਦਿੱਤਾ ਗਿਆ, ਇੱਥੇ ਆ ਕੇ ਤੁਸੀਂ ਸਾਰੇ ਉਲਝ ਗਏ ਤੇ ਹੁਣ ਸਾਨੂੰ ਉਲਝਾ ਪਹਿਲਾਂ ਸਭ ਕੁਝ ਲੈ ਲਓ, ਉਸ ਤੋਂ ਬਾਅਦ ਮੇਰੇ ਕੋਲ ਪੰਜਾਬ ਸਰਕਾਰ ਦਾ ਮੈਂ ਫੇਲਿਅਰ ਕਰੂੰਗਾ, ਅਸੀਂ ਕਿਉਂਕਿ ਸਾਡਾ ਪਹਿਲਾਂ ਨਾਂ ਹੀ ਨਹੀਂ ਸੀਗਾ, ਅਸੀਂ ਤੇ ਆਪ ਇਕੱਲੀ ਸੰਗਤ ਰੂਪ 'ਚ ਇਸੇ ਕਰਕੇ ਜਾਣ ਦਾ ਫੈਸਲਾ ਕੀਤਾ ਸੀ, ਇਹ ਜਦੋਂ ਇੰਨਾ ਉੱਥੇ ਕੰਮ ਵਿਗੜ ਗਿਆ ਤੇ ਫਿਰ ਸੈਂਟਰ ਨੇ ਆਪਦੇ ਹੱਥ 'ਚ ਲੈ ਕੇ ਤੇ ਮੌਕੇ ਦੀ ਮੌਕੇ ਰਾਤੇ ਰਾਤ ਜੋ ਕੁਛ ਹੋਇਆ ਤੁਹਾਡੇ ਸਾਹਮਣੇ ਆਉਂਗਾ ਵਾਪਸ ਤੁਹਾਡੇ ਕੋਲ, ਡਾਕਟਰ ਲੋ ਮੈਂ ਤੁਹਾਡੇ ਕੋਲ ਆਉਣਾ, ਮੈਂ ਇੱਕ ਮਿੰਟ ਰੁਕ ਜਾਓ ਜੀ, ਪ੍ਰਗਟਿਆ ਕੇਸ ਕਰ ਲਓ, ਜੋ ਸੱਦਾ ਪੱਤਰ ਆਉਂਦਾ ਗੁਆਂਢੀ ਮੁਲਕ ਦਾ, ਇੱਕ ਤੁਸੀਂ ਸਰਹੱਦ 'ਤੇ ਇੰਨੇ ਸਾਲ ਤੁਸੀਂ ਆਪਦੇ ਫਰਜ਼ ਨਿਭਾਏ ਆ, ਦੇਸ਼ ਦੀ ਰੱਖਿਆ ਕੀਤੀ ਹੈ, ਜੋ ਸੱਦਾ ਪੱਤਰ ਹੁੰਦਾ ਇਸ ਮੌਕੇ ਸੱਦਾ ਪੱਤਰ ਆਉਂਦਾ, ਸਾਨੂੰ ਠੁਕਰਾਉਣਾ ਚਾਹੀਦਾ? ਦੇਖੋ, ਇਸ ਮੌਕੇ 'ਤੇ ਜਿਹੜਾ ਸੱਦਾ ਪੱਤਰ ਹੈ ਇਹਨੂੰ ਕਿਸੇ ਹੋਰ ਗੱਲਬਾਤ ਨਾਲ ਨਹੀਂ ਜੋੜਨਾ ਚਾਹੀਦਾ, ਇਹ ਸੱਦਾ ਪੱਤਰ ਪ੍ਰਵਾਨ ਕਰਨਾ ਚਾਹੀਦਾ। ਪਹਿਲੀ ਗੱਲ, ਕਿੰਨੇ ਕਿੰਨੇ ਗਲਤੀ ਕੀਤੀ? ਦੇਖੋ, ਇਹਦੇ ਵਿੱਚ ਤਾਂ ਇਹ 'ਚ ਕੋਈ ਸ਼ੱਕ ਹੀ ਨਹੀਂ ਹੈਗਾ ਕਿ ਇਹ ਸਿਆਸਤ ਹਰ ਜਗ੍ਹਾ 'ਤੇ ਅਸੀਂ ਘਸੋੜਦੇ ਨੇ ਹਾਂ, ਇਹ ਤਾਂ ਜੋ ਕਿਸੇ ਨੂੰ ਮੈਂ ਇੱਥੇ ਬਹਿਸ 'ਚ ਹੁਣ ਸੁਣ ਰਿਹਾ ਜਾਂ ਮੀਡੀਆ 'ਚ ਵੀ ਆਇਆ, ਇਹ ਤਾਂ ਜੇ ਪ੍ਰੋਟੋਕੋਲ ਕਰਨਾ ਹੈ ਉਹਦਾ ਫਾਲੋ ਕਰਨਾ, ਜੋ ਤੁਸੀਂ ਗੱਲ ਕਹੀ ਇਸੇ ਦੀ, ਇੱਕ ਨੂੰ ਸੱਦ ਲਓ ਦੂਜੇ ਨੂੰ ਡਿਸਕ੍ਰੀਮੀਨੇਸ਼ਨ, ਸਿਆਸਤ ਹੈ ਪੂਰੀ ਉਹ ਲੋਕ ਜਾਣਦੇ ਨੇ, ਸਾਰੀ ਦੁਨੀਆ ਜਾਣਦੀ ਹੈ, ਇਸ ਵਾਸਤੇ ਸਿਆਸਤ ਨੂੰ ਧਰਮ ਦੇ ਨਾਲ ਨਹੀਂ ਜੋੜਨਾ ਚਾਹੀਦਾ। ਇਹ ਤਾਂ ਇੱਕ ਐਕਸਕਲੂਸਿਵ, ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀ ਬੰਧਨ ਅਤੇ ਹੱਦਬੰਦੀਆਂ ਤੋਂ ਥੋੜ੍ਹਾ ਪਰਹੇਜ਼ ਕਰੋ, ਥੋੜ੍ਹਾ ਹਟੋ, ਇਹ ਤੇ ਇੱਕ ਕਿਸਮ ਦਾ ਮੈਂ ਸਮਝਦਾ। ਤੁਸੀਂ ਇੱਕ ਫੌਜੀ ਹੋ, ਹਰ ਬ੍ਰਿਗੇਡੀਅਰ ਕਾਲੋ, ਤੁਸੀਂ ਇੱਕ ਫੌਜੀ ਹੋ, ਤੇ ਜਦੋਂ ਉੱਥੇ ਕੈਪਟਨ ਅਮਰਿੰਦਰ ਸਿੰਘ ਬੋਲਦੇ ਪਏ ਸੀ, ਉਹ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਬੋਲਦੇ ਪਏ ਸੀ, ਜਾਂ ਇੱਕ ਸਿੱਖ ਹੋਣ ਦੇ ਨਾਤੇ ਬੋਲਦੇ ਪਏ ਸੀ, ਜਾਂ ਇੱਕ ਫੌਜੀ ਹੋਣ ਦੇ ਨਾਤੇ ਬੋਲਦੇ ਪਏ ਸੀ, ਮੈਨੂੰ ਉਹ ਥੋੜਾ ਜਿਹਾ ਸਮਝਾ ਦਿਓ ਤੁਸੀਂ। ਉਹ ਦੇਖੋ, ਉਹਨਾਂ ਦੀਆਂ ਕੌਮੀ ਭਾਵਨਾਵਾਂ ਦੀ ਮੈਂ ਇੱਜ਼ਤ ਕਰਦਾ, ਕਿਉਂਕਿ ਜੋ ਪਾਕਿਸਤਾਨ ਵੱਲੋਂ ਇਸ ਫੌਜੀ ਹੋਣ ਦੇ ਨਾਤੇ ਉਹ ਜ਼ਿਆਦਾ ਕਰ ਰਹੇ ਸੀ ਗੱਲ, ਕਿਉਂਕਿ ਅਤਵਾਦ ਚੱਲ ਰਿਹਾ, ਮਗਰ ਉਹਦੇ ਨਾਲ ਮੈਂ ਇਹ ਗੱਲ ਕਰਨਾ ਚਾਹੁੰਦਾ, ਇੱਥੇ ਤੇ ਕੋਈ ਗੱਲਬਾਤ ਹੋ ਨਹੀਂ ਰਹੀ, ਇੱਥੇ ਟੈਰਰ ਇੰਟੋਕਸ ਦੀ ਗੱਲ ਤੇ ਹੋ ਨਹੀਂ ਰਹੀ, ਇਹ ਤੇ ਭਾਰਤ ਸਰਕਾਰ ਦੀ ਨੀਤੀ ਹੈ। ਜੇ ਭਾਰਤ ਸਰਕਾਰ
ਟੈਰਨ ਟਾਕਸ ਤੋਂ ਪਰੇ ਰੱਖ ਕੇ ਆਪਣੇ ਇਨਵੀਟੇਸ਼ਨ ਦੋ ਮੰਤਰੀਆਂ ਨੂੰ ਭੇਜ ਰਹੀ ਹੈ, ਇਸ ਵਾਸਤੇ ਜਾਣ ਦਾ ਫਰਜ਼ ਬਣਦਾ। ਠੀਕ ਹੈ, ਦੈਟ ਕੁਐਸਚਨ ਚਲੋ। ਹਾਂਜੀ, ਸਿੱਧੂ ਸਾਹਿਬ ਉੱਥੇ ਜਾ ਕੇ ਕਹਿੰਦੇ, ਮੈਂ ਤਾਂ ਉਹਨਾਂ ਬਿਆਨਾਂ ਦਾ ਜ਼ਿਕਰ ਕਰੂੰਗਾ, ਸਿੱਧੂ ਸਾਹਿਬ ਉੱਥੇ ਜਾ ਕੇ ਕਹਿੰਦੇ ਆ ਕਿ ਧਰਮ ਨੂੰ ਸਿਆਸਤ ਅਤੇ ਦਹਿਸ਼ਤਗਤੀ ਚਸ਼ਮੇ ਨਾਲ ਨਾ ਦੇਖਿਆ ਜਾਵੇ। ਨਵਜੋਤ ਸਿੰਘ ਸਿੱਧੂ ਦੇ ਇਹ ਬਿਆਨ ਪਾਕਿਸਤਾਨ ਦੀ ਧਰਤੀ 'ਤੇ ਜਾ ਕੇ ਦੇਣਾ, ਉਹਦਾ ਮਤਲਬ ਕੀ ਹੈਗਾ? ਸਾਡੇ ਇੱਥੇ ਜਿਹੜੇ ਸਿਆਸਤ ਦਾ ਰੌਲਾ ਪਿਆ ਹੋਇਆ। ਦੇਖੋ, ਇੱਥੇ ਜਿਹੜੀ ਸਿਆਸਤ ਆ ਨਾ, ਇਹ ਬੜੀ ਗੰਧਲੀ ਹੈ। ਤਿੰਨ ਚੀਜ਼ਾਂ ਹੈਗੀਆਂ, ਪੋਲੀਟਿਕਸ, ਡਿਪਲੋਮੇਸੀ ਅਤੇ ਸਟੇਟਸਮੈਨਸ਼ਿਪ। ਮੈਂ ਸਮਝਦਾ ਪੋਲੀਟਿਕਸ ਤੋਂ ਥੋੜ੍ਹਾ ਜਿਹਾ ਹਟ ਕੇ ਜੇ ਤੁਸੀਂ ਥੋੜ੍ਹੀ ਜਿਹੀ ਡਿਪਲੋਮੇਸੀ ਵਰਤੋ ਤਾਂ ਥਿੰਗਸ ਕੁੱਡ ਬੀ ਸੈਟਲਡ ਵੈਰੀ ਪੀਸਫੁਲੀ ਐਂਡ ਵੈਰੀ ਨੋਰਮਲੀ। ਜੇ ਸਟੇਟਸਮੈਨਸ਼ਿਪ ਤਾਂ ਹਿੰਦੁਸਤਾਨ 'ਚ ਹੈ ਹੀ ਨਹੀਂ, ਮੈਂ ਨਹੀਂ ਕਿਸੇ ਬੰਦੇ 'ਚ ਸਟੇਟਸਮੈਨਸ਼ਿਪ ਦੇਖੀ ਜਿਹਨੇ ਬੜੇ ਆਪਣੇ ਆਪ ਤੋਂ ਜਿਹੜੇ ਮੁੱਦੇ ਆ ਉੱਪਰ ਉਠਾ ਕੇ ਉਹਨਾਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਹੋਵੇ। 70-71 ਸਾਲ ਹੋ ਗਏ, ਦੋ ਮਿਲਕਾਂ ਦੇ ਵਿੱਚ ਇਤਨੀ ਬਿਟਰਨੈਸ ਆ, ਇਤਨੀ ਟੈਨਸ਼ਨ ਆ, ਇਤਨੀ ਕੰਪਲੀਕੇਟਡ ਪੋਜੀਸ਼ਨਸ ਆ, ਡੇ ਬਾਈ ਡੇ ਉਹਨਾਂ ਨੂੰ ਮੋਰ ਕੰਪਲੈਕਸ ਕੀਤਾ ਜਾਂਦਾ ਰਾਦਰ ਦੈਨ ਸੋਲਵਿੰਗ ਦੈਮ। ਤੋ ਉੱਥੇ ਜਿਹੜੀਆਂ ਸਪੀਚਿਜ਼ ਹੋਈਆਂ, ਆਈ ਵਾਜ਼ ਸੋ ਡਿਸਗਸਟਿਡ ਐਂਡ ਡਿਸਅਪੋਇੰਟਡ। ਪਹਿਲਾਂ ਤਾਂ ਵਾਈਸ ਪ੍ਰੈਜ਼ੀਡੈਂਟ ਜਿਹੜਾ ਇਸ ਮੁਲਕ ਦਾ, ਉਹ ਡੈਪਟੀ ਹੈੱਡ ਆ, ਕੰਸਟੀਟਿਊਸ਼ਨਲ ਹੈੱਡ ਆਫ ਦਿਸ ਕੰਟਰੀ, ਉਸ ਦੀ ਇਤਨੀ ਡਿਸਗਸਟਿੰਗ ਸਪੀਚ ਸੀ ਜਿਸ ਦੇ ਨਾਲ ਆਈ ਵਾਜ਼ ਸੋ ਡਿਸਅਪੋਇੰਟਡ। ਹੀ ਵਾਜ਼ ਮੇਕਿੰਗ ਪੋਲੀਟੀਕਲ ਬਰਾਊਨੀ ਪੁਆਇੰਟਸ। ਉਸਨੇ ਆਪਣੀ ਪੋਜੀਸ਼ਨ ਨੂੰ ਕੰਪਰੋਮਾਈਜ਼ ਕਰਕੇ ਪੋਲੀਟੀਕਲ ਸਟੇਟਮੈਂਟ ਦਿੱਤੀ ਹੈ ਉਸ ਜਗ੍ਹਾ ਦੇ ਉੱਤੇ, ਔਰ ਦੈਟ ਇਜ਼ ਵੈਰੀ ਅਨਫੋਰਚੁਨੇਟ ਐਂਡ ਦੈਟ ਵਾਜ਼ ਥਰੈਟਨਿੰਗ। ਸਿੱਧੇ ਤੌਰ 'ਤੇ ਇੱਕ ਥਰੈਟ ਦਿੱਤਾ ਟੂ ਦੀ ਨੇਬਰਹੁੱਡ, ਜਿਹੜਾ ਇੱਕ ਕੋਰਡੀਅਲਿਟੀ ਕ੍ਰੀਏਟ ਹੋ ਰਹੀ ਆ, ਇੱਕ ਐਮੀਕੇਬਲ ਸੋਲਿਊਸ਼ਨ ਬਣ ਰਿਹਾ ਇੱਕ ਕਨਫਲਿਕਟ ਦਾ, ਇੱਕ ਡਿਸਪਿਊਟ ਦਾ, ਉਸ ਦੇ ਉੱਤੇ ਇਸ ਕਿਸਮ ਦੀ। ਉਸ ਸਮਾਗਮ ਦੇ ਵਿੱਚ ਕੀ ਇਹੋ ਜਿਹੇ ਸੰਬੋਧਨ ਹੋਣੇ ਚਾਹੀਦੇ ਸੀ? ਬਿਲਕੁਲ ਨਹੀਂ ਹੋਣੇ ਚਾਹੀਦੇ। ਕੀ ਹੋਣਾ ਚਾਹੀਦਾ ਫਿਰ? ਉਸ ਦੇ ਵਿੱਚ ਗੁਰੂ ਨਾਨਕ ਦੀ ਆਈਡੀਓਲੋਜੀ ਦੇ ਉੱਤੇ ਹੀ ਗੱਲ ਹੋਣੀ ਚਾਹੀਦੀ ਸੀ, ਜਿਹੜੀ ਪੀਸ ਆ, ਜਿਹੜੀ ਅਕੋਮੋਡੇਟਿੰਗ ਆ, ਜਿਹੜੀ ਪਲੂਰਲਿਜ਼ਮ ਹੈ, ਜਿਸ ਦੇ ਵਿੱਚ ਅਕੋਮੋਡੇਸ਼ਨ ਹੈ, ਈਵਨ ਆਪੋਜ਼ਿਟ ਦੇ ਪੁਆਇੰਟ, ਓਪੋਨੈਂਟ ਦੇ ਪੁਆਇੰਟ ਆਫ ਵਿਊ ਦਾ ਵੀ ਅਕੋਮੋਡੇਸ਼ਨ ਹੈ। ਤੋ ਇੱਕ ਮਿੰਟ ਸੁਣ ਲਓ, ਉਸੇ ਕਿਸਮ ਦੀ ਘਟੀਆ ਸਪੀਚ ਅਤੇ ਐਟੀਚਿਊਡ ਜਿਹੜਾ ਸੀ ਅਮਰਿੰਦਰ ਸਿੰਘ ਦਾ ਸੀ, ਮਾਫ਼, ਇਸੇ ਕਿਸਮ ਦੀ ਘਟੀਆ ਐਟੀਚਿਊਡ ਹਰਸਿਮਰਤ ਕੌਰ ਦਾ ਵੀ ਸੀਗਾ। ਤੋ ਮੈਂ ਅਕਰੋਸ ਦੀ ਪਾਰਟੀ ਲਾਈਨ ਕਹਿੰਦਾ, ਕਿਸੇ ਬੰਦੇ ਨੇ ਆਪਣੀਆਂ ਪਾਰਟੀ ਕੰਸਿਡਰੇਸ਼ਨਸ ਤੋਂ ਉੱਤੇ ਉੱਠ ਕੇ ਗੁਰੂ ਨਾਨਕ ਦੀ ਜਿਹੜੀ ਸੇਕ੍ਰਿਡ ਮੈਸੇਜ ਆ, ਸੇਕ੍ਰਿਡ ਆਈਡੀਓਲੋਜੀ ਆ, ਉਸ ਨੂੰ ਗੱਲ ਛੱਡ ਕੇ ਆਪਣੇ ਜ਼ਾਤੀ ਜਿਹੜੇ ਬਰਾਊਨੀ ਪੁਆਇੰਟਸ ਆ ਉਹ ਉਹਨਾਂ ਨੇ ਸਕੋਰ ਕੀਤੇ ਆ। ਠੀਕ ਹੈ, ਇਟਸ ਵੈਰੀ ਅਨਫੋਰਚੁਨੇਟ। ਚੰਜੀ ਬਰਾੜ, ਤੁਹਾਨੂੰ ਮਹਿਸੂਸ ਹੋ ਰਿਹਾ ਕਿ ਅਕਾਲੀ ਦਲ ਨੇ ਉਸ ਸਟੇਜ ਦੀ ਦੁਰਵਰਤੋਂ ਕੀਤੀ? ਨਹੀਂ, ਪਾਰਟੀ ਨੇ ਮੰਥਨ ਕੀਤਾ ਇਸ ਗੱਲ ਦਾ? ਕੋਈ ਦੁਰਵਰਤੋਂ ਨਹੀਂ, ਕਿਉਂਕਿ ਤੁਸੀਂ ਤਾਂ ਆਪਦੇ ਆਪ ਨੂੰ ਪੰਥਕ ਹਤੈਸ਼ੀ ਕਹਿੰਦੇ ਹੋ। ਤੁਹਾਨੂੰ ਇਹ ਸੋਚਣਾ ਚਾਹੀਦਾ ਕਿ ਉਸ ਸਟੇਜ ਤੇ ਅਸੀਂ ਕਿਹੋ ਜਿਹੇ ਸ਼ਬਦ ਬੋਲਣੇ ਸੀਗੇ, ਕਿਹੜੇ ਸ਼ਬਦ ਬੋਲੇ ਆ? ਸਿਰਫ ਪ੍ਰਧਾਨ ਮੰਤਰੀ ਦਾ ਧੰਨਵਾਦ ਕੀਤਾ ਜਿਹੜੇ ਜਿਹੜੇ ਉਹਨਾਂ ਨੇ ਕੰਮ ਕੀਤੇ ਉਹਦੇ 'ਚ, ਤੁਸੀਂ ਜਿਹੜੇ ਜਿਹੜੇ ਕਾਂਗਰਸ ਤੇ ਰਿਐਕਟ ਕਰਨ ਵਾਲੇ ਸ਼ਬਦ ਸੀ, ਜਿੱਥੋਂ ਰੰਧਾਵਾ ਸਾਹਿਬ ਜਾਂ ਜਿਨ੍ਹਾਂ ਨੇ ਰਿਐਕਟ ਕੀਤਾ, ਉਹ ਸੀਗੇ ਸਿਰਫ 84 ਦੇ ਕਤਲੇਆਮ ਦੀ ਗੱਲ ਵੀ ਜੇ ਸਿੱਟ ਬਣੀ ਤਾਂ ਦੋਸ਼ੀਆਂ ਨੂੰ ਸਜ਼ਾ। ਉੱਥੇ ਜ਼ਿਕਰ ਕਰਨਾ ਬੰਦਾ ਸੀਗਾ, ਕਿਉਂ ਫਿਰ ਕੀ ਹੋ ਗਿਆ? ਇਹਦਾ ਮਤਲਬ ਪਹਿਲ ਤੁਸੀਂ ਕੀਤੀ ਨਾ ਫਿਰ, ਇਸ ਕੁੜੱਤਨ ਦੀ ਪਹਿਲ ਤੁਸੀਂ ਕੀਤੀ। ਕੇਪੀ ਜੀ, ਤੁਸੀਂ ਤਾਂ ਬਹੁਤ ਪਿੱਛੇ ਫਿਰਦੇ ਹੋ ਫਿਰ ਜੀ, ਇੰਨਾ ਨਹੀਂ ਪਤਾ। ਇੱਕ ਦਿਨ ਪਹਿਲਾਂ ਤ੍ਰਿਪਤ ਰਜਿੰਦਰ ਬਾਜਵਾ ਦਾ ਬਿਆਨ ਆਇਆ, ਸੁੱਖੀ ਰੰਧਾਵਾ ਦਾ ਬਿਆਨ ਆਇਆ ਕਿ ਜੇ ਉੱਥੇ ਅਕਾਲੀ ਦਲ ਆਉਣਗੇ ਸੰਤ ਸਮਾਜ ਵੀ ਬਾਈਕਾਟ ਕਰੂਗਾ ਤੇ ਲੋਕ ਇਹਨਾਂ ਦੇ। ਮੈਂ ਪਿੱਛੇ ਠੀਕ ਹੈ। ਉਹ ਬਿਆਨਬਾਜ਼ੀਆਂ ਤੁਸੀਂ ਥੱਲੇ ਆ ਕੇ ਕਰ ਦਿੰਦੇ, ਤੁਸੀਂ ਕਹਿ ਦਿੰਦੇ ਪ੍ਰਧਾਨ ਮੰਤਰੀ ਨੇ ਆਹ ਕੰਮ ਕੀਤੇ ਹੈਗੇ ਆ, 84 ਦੇ ਵਿੱਚ ਆਹ ਕੁਝ ਹੋ ਰਿਹਾ, ਥੱਲੇ ਆ ਕਰਦੇ। ਮੀਡੀਆ ਸਾਹਮਣੇ ਮੌਕਾ ਮਿਲਿਆ ਸੀਗਾ ਉਦੋਂ ਬੋਲ ਦਿੰਦੇ, ਕਦੋਂ ਬੋਲ ਦਿੰਦੇ? ਨਾ ਬੋਲਿਆ ਤੇ ਉਸ ਸਟੇਜ ਤੇ ਨਾ ਬੋਲਦੇ ਨਾ ਤੁਸੀਂ, ਉਸ ਕਿਉਂ ਨਹੀਂ ਬੋਲਦੇ? ਕਿਉਂ ਨਹੀਂ ਬੋਲਦੇ? ਮੈਨੂੰ ਇੱਕ ਗੱਲ ਦੱਸੋ, ਜੇ ਇਹਨਾਂ ਦਾ ਮੰਤਰੀ ਉੱਥੇ ਸਵੇਰੇ 8 ਵਜੇ ਡਰਾਮੇ ਕਰ ਰਿਹਾ ਕਿ ਬਾਦਲਾਂ ਦੇ ਨਾਂ ਨਾਲ ਸਾਡਾ ਨਾਂ ਨਹੀਂ ਹੋ ਸਕਦਾ, ਇੱਕ ਦਿਨ ਪਹਿਲਾਂ ਦਾ ਕੈਬਨਿਟ ਮੰਤਰੀ ਜਿਹੜਾ ਧਮਕੀਆਂ ਦੇ ਰਿਹਾ ਵੀ ਜੇ ਇੱਥੇ ਆਉਣਗੇ ਤਾਂ ਲਾਂਡ ਆਰਡਰ ਦੀ ਪ੍ਰੋਬਲਮ ਹੋ ਸਕਦੀ ਹੈ, ਇਹ ਸਾਨੂੰ ਡਰਾਉਣਾ ਚਾਹੁੰਦੇ ਆ? ਐ ਨਹੀਂ ਕੋਈ ਡਰਦਾ ਹੁੰਦਾ, ਮੇਰੀ ਇਹ ਬੇਨਤੀ ਹੈ, ਚਾਹੀਦਾ ਇਹ ਸੀ ਸਰਕਾਰ ਸਾਰੀਆਂ ਤਰ੍ਹਾਂ ਨੂੰ ਸੱਦਾ ਦਿੰਦੀ ਤੇ ਆਪ ਬਣਾਉਂਦੀ ਵੀ ਕਿੱਥੇ ਕੀ ਨੇ ਬੈਠਣਾ ਤੇ ਕਿੱਥੇ ਕੀ ਨੇ ਬੈਠਣਾ, ਇਹ ਸਾਰੀਆਂ ਗੱਲਾਂ ਆ ਰਹੀਆਂ। ਇੱਕ ਦਿਨ ਪਹਿਲਾਂ ਹੀ ਕਾਂਗਰਸ ਪਾਰਟੀ ਨੇ ਮੈਸੇਜ ਹੈਂਡਲਿੰਗ ਕਰ ਦਿੱਤਾ, ਸਰਕਾਰ ਨੇ ਮੈਸੇਜ ਹੈਂਡਲਿੰਗ ਕਰ ਦਿੱਤਾ, ਸਾਰੇ ਦਾ ਸਾਡੇ ਸਵਾਲ ਨਹੀਂ ਖੇਲ ਪਾ ਰਿਹਾ। ਇਹ ਕਹਿ ਰਹੇ ਆ ਅਕਾਲੀ ਦਲ, ਇਹ ਕਹਿ ਰਿਹਾ ਕਿ ਕਾਂਗਰਸ ਨੇ ਪਹਿਲ ਕੀਤੀ, ਇਸ ਕੁੜੱਤਨ ਹੋਈ। ਦੇਖੋ ਮਾਨਯੋਗ, ਮੈਂ ਇੰਨੀ ਗੱਲ ਕਹਾਂਗਾ ਕਿ ਤੁਸੀਂ, ਤੁਹਾਡਾ ਵੈਲ ਐਕਸਪੀਰੀਅੰਸ ਹੈ, ਤੁਸੀਂ ਹੱਲ ਕਰ ਬੜੇ ਵਧੀਆ ਤਰੀਕੇ ਨਾਲ ਕਹੀਏ, ਸੱਦਾ ਸਾਡਾ ਨਹੀਂ ਬੰਦਾ ਸੀ। ਅਗਰ ਅਸੀਂ ਉੱਥੇ ਕੋਈ ਗੱਲ ਕਰੀਏ ਤੇ ਇਹ ਕਹਿੰਦੇ ਨੇ ਸੈਂਟਰ ਤੁਹਾਡਾ, ਤੁਸੀਂ ਤੁਹਾਡੀ ਜ਼ਿੰਮੇਵਾਰੀ ਹੈ। ਅਗਰ ਅਸੀਂ ਆਪਣੀ ਜ਼ਿੰਮੇਵਾਰੀ ਫਿਕਸ ਕਰੀਏ ਤੇ ਕਹਿੰਦੇ ਨੇ ਸੈਂਟਰ ਦਾ ਸਟੇਜ ਸੀ, ਤੁਹਾਡਾ ਕੋਈ ਮਤਲਬ ਸੀ? ਮੇਰੇ ਸਾਰੇ ਪੈਨਲਿਸਟ ਸਾਹਿਬਾਨ ਸਾਰੇ ਐਜੂਕੇਟਡ ਐਂਡ ਸਾਰੇ ਪੜ੍ਹੇ ਲਿਖੇ ਵੈਲ ਐਕਸਪੀਰੀਅੰਸ ਨੇ ਵਿਧ ਤੁਹਾਡੇ, ਤੁਸੀਂ ਮੈਨੂੰ ਕਦੀ ਐਂ ਹੋਇਆ ਅੱਜ ਤੱਕ ਹਿਸਟਰੀ ਦੇ ਵਿੱਚ? ਬ੍ਰਿਗੇਡੀਅਰ ਸਾਹਿਬ ਬੈਠੇ ਨੇ, ਗੁਰਦਰਸ਼ਨ ਜੀ ਬੈਠੇ ਨੇ, ਸਾਰੇ ਆਮ ਆਦਮੀ ਪਾਰਟੀ ਦੇ ਬਰਾੜ ਸਾਹਿਬ ਬੈਠੇ ਨੇ,
ਜਿਹਦੀ ਰੂਲਿੰਗ ਪਾਰਟੀ ਹੈਗੀ ਹੁਣ ਇਹ ਕਹਿ ਦੇਣਗੇ ਸੈਂਟਰ ਦੀ ਜ਼ਿੰਮੇਵਾਰੀ ਹੈ ਕਿ ਉਹਦੇ ਉੱਤੇ ਜਿਹੜਾ ਉੱਥੇ ਇਨੈਗੁਰੇਸ਼ਨ ਦਾ ਜਿਹੜਾ ਉਹ ਲੱਗਾ ਹੋਇਆ ਸੀ ਕਿ ਉਹਦੇ ਉੱਤੇ ਉਹਨਾਂ ਦੇ ਨਾਂ ਸੰਭਾਵਿਕ ਸੀ ਕਿ ਲੱਗਣੇ ਚਾਹੀਦੇ ਸੀ ਪਹਿਲੀ ਗੱਲ ਦੂਸਰੀ ਗੱਲ ਇਹ ਕਿ ਇਹਨਾਂ ਨੇ ਹਰਸਿਮਰਤ ਕੌਰ ਜੀ ਨੇ ਇੰਨੀ ਗੱਲ ਕਹੀ ਕਿ ਮਗਰਮੱਛਾਂ ਨੂੰ ਅਸੀਂ ਅੰਦਰ ਕਰ ਫਿਰ ਜੇ ਤੁਸੀਂ ਮਗਰਮੱਛਾਂ ਨੂੰ ਹੀ ਅੰਦਰ ਕਰਨਾ ਸੀ ਤੇ ਫਿਰ ਤੁਸੀਂ ਜਿਹੜੇ ਇੱਕ ਸੈਕਿੰਡ ਸਰ ਇੱਕ ਸੈਕਿੰਡ ਜਿੱਦਾਂ ਦੀ ਮੈਂ ਸੁਣੀ ਇਹ ਗੱਲ ਫਿਰ ਅਸੀਂ ਮਗਰ ਦੁਬਾਰਾ ਸਹੀ ਸੁਣ ਲਓ ਗੱਲ ਮੇਰੀ ਮੈਂ ਇਹਦੇ ਤੇ ਹੈਗੀ ਹੈ ਮੈਂ ਦੱਸ ਦੂੰਗਾ ਸਾਰਾ ਅੱਛਾ ਤੁਸੀਂ ਇਹਨਾਂ ਨੇ ਕਹਿ ਜੀਏ ਮਗਰਮੱਛਾਂ ਨੂੰ ਤੇ ਜੇ ਮਗਰਮੱਛਾਂ ਨੂੰ ਤੇ ਫਿਰ ਮਗਰਮੱਛਾਂ ਨੂੰ ਅੰਦਰ ਕਰਾਉਂਦੇ ਤੁਸੀਂ ਫਿਰ ਤੁਸੀਂ ਛੋਟੇ ਤੁਸੀਂ ਕਿਹੜਾ ਕੱਟ ਕੀਤੀ ਫਿਰ ਜਾਕਰ ਸਾਹਿਬ ਨੇ ਕਿਹੜਾ ਹਾਂ ਹੁਣੇ ਦਾ ਜਵਾਬ ਜਾਕਰ ਸਾਹਿਬ ਨੇ ਕਿਹੜਾ ਹੁਣੇ ਦਾ ਜਵਾਬ ਲੈ ਲਓ ਸਾਰੇ ਸਾਰੇ ਸਾਰਿਆਂ ਨੇ ਸਿਆਸਤ ਦਾ ਮਾਨਿਓਗੇ ਦਾ ਸਟੇਜ ਦਾ ਮਿਸਯੂਜ਼ ਕੀਤਾ ਮਾਨਿਓਗੇ ਦਾ ਜਵਾਬ ਲੈ ਲੋ ਅਗਰ ਅਸੀਂ ਇਹਦਾ ਜਵਾਬ ਨਾ ਦਿੰਦੇ ਅਸੀਂ ਅਗਰ ਇਹਦੀ ਗੱਲ ਨਹੀਂ ਕਰਦੇ ਸਟੇਜ ਵੀ ਦੇਖੋ ਉੱਥੇ ਮੁੱਖ ਮੰਤਰੀ ਬੈਠੇ ਸਨ ਉੱਪਰ ਜੇ ਉਪਰ ਰਾਸ਼ਟਰਪਤੀ ਜੀ ਬੈਠੇ ਸੀ ਫਿਰ ਇਹਦੇ ਤਾਂ ਮੁੱਖ ਮੰਤਰੀ ਤਾਰੀਫ ਕਰਨੀ ਬਣਦੀ ਹੈ ਨਾ ਮੁੱਖ ਮੰਤਰੀ ਨੇ ਆਪਦੇ ਸੰਬੋਧਨ ਵਿੱਚ ਇਹੋ ਜਿਹਾ ਸ਼ਬਦ ਵੀ ਨਹੀਂ ਵਰਤਿਆ ਕਿਹੜਾ ਜਾ ਮੁੱਖ ਮੰਤਰੀ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਤੁਸੀਂ ਕਹਿ ਲਓ ਸਾਹਿਬ ਨੂੰ ਜਿਹੜੀ ਗੱਲ ਪੁੱਛੀ ਹੈ ਮੁੱਖ ਮੰਤਰੀ ਤਾਂ ਅਕਾਲੀ ਦਲ ਨੂੰ ਮਨਫੀ ਕਰਤਾ ਗੱਲ ਬਿਲਕੁਲ ਅਸੀਂ ਆਮਾ ਬਿਲਕੁਲ ਵੀ ਅਕਾਲੀ ਦਲ ਦੇ ਨਾਲ ਨਹੀਂ ਅਸੀਂ ਬਿਲਕੁਲ ਵੀ ਅਕਾਲੀ ਦਲ ਦੀ ਗੱਲ ਨਹੀਂ ਕਰਾਂਗੇ ਅਸੀਂ ਆਪਣੇ ਸਟੇਜ ਤੇ ਬਿਲਕੁਲ ਨਹੀਂ ਬੈਠਣ ਦੇਵਾਂਗੇ ਅਸੀਂ ਬਿਲਕੁਲ ਵੀ ਗੱਲ ਜੋ ਕੀਤਾ ਸੁੱਖੀ ਰੰਧਾਵੇ ਨੇ ਠੀਕ ਕੀਤਾ ਜੋ ਜਾਖੜ ਸਾਹਿਬ ਨੇ ਕੀਤਾ ਠੀਕ ਕੀਤਾ ਅੱਜ ਵੀ ਇੱਕ ਸੈਕਿੰਡ ਸਰ ਇੱਕ ਸੈਕਿੰਡ ਪੂਰੀ ਕਰ ਲੈ ਦੋ ਇਹਦਾ ਮਤਲਬ ਸਾਰੀ ਸਿਆਸਤ ਹੀ ਮਿਲੀ ਹੋਈ ਸੀ ਇਸ ਸਮਾਗਮ ਨੂੰ ਸਾਬੋਟੇਜ ਕਰਨ ਦੇ ਲਈ ਤੁਸੀਂ ਮੇਰੀ ਗੱਲ ਸੁਣੋ ਜੇ ਤੁਸੀਂ ਸ਼ੁਰੂਆਤ ਕਰੋਗੇ ਜੇ ਤੁਸੀਂ ਡਿਬੇਟ ਦੀ ਸ਼ੁਰੂਆਤ ਕੀਤੀ ਹੈ ਤੁਸੀਂ ਕੁਐਸਚਨ ਕੀਤਾ ਤੇ ਅਸੀਂ ਉੱਤਰ ਤਾਂ ਦੇਵਾਂਗੇ ਨਾ ਉਹਦਾ ਅਸੀਂ ਤੁਸੀਂ ਗੱਲ ਜੇ ਤੁਹਾਨੂੰ ਲੱਗਦਾ ਪਹਿਲੇ ਇਹਨਾਂ ਨੇ ਕੀਤੀ ਹੈ ਮਾ ਹਾਂ ਬਿਲਕੁਲ 100% ਇੱਕ ਛੋਟਾ ਬ੍ਰੇਕ ਲੈਣਾ ਇੱਕ ਛੋਟਾ ਬ੍ਰੇਕ ਲੈਣਾ ਜਵਾਬ ਦੇ ਲਈ ਬਿਲਕੁਲ ਵਾਪਸ ਆਊਗਾ ਬ੍ਰੇਕ ਤੋਂ ਵਾਪਸ ਆਊਗਾ ਸਵਾਲ ਇਹ ਹੈ ਕਿ ਅਸੀਂ ਗਵਾਂਢੀ ਮੁਲਕ ਦੇ ਵਿੱਚ ਕਿਹੋ ਜਿਹਾ ਸੁਨੇਹਾ ਦੇਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹਾਂ ਗੁਰੂ ਨਾਨਕ ਸਾਹਿਬ ਦਾ ਫਲਸਫਾ ਤਾਂ ਬਹੁਤ ਵੱਡਾ ਸੀਗਾ ਉਹਨਾਂ ਨੇ ਪੂਰੀ ਦੁਨੀਆ ਨੂੰ ਸੰਦੇਸ਼ ਦਿੱਤਾ ਉਹਨਾਂ ਨੇ ਪੂਰੇ ਸੰਸਾਰ ਨੂੰ ਸੰਦੇਸ਼ ਦਿੱਤਾ ਸੀਗਾ ਅਸੀਂ ਸੰਦੇਸ਼ ਸਿਰਫ 4 ਕਿਲੋਮੀਟਰ ਦੇ ਲਾਂਘੇ ਤੋਂ ਬਾਹਰ ਨਹੀਂ ਪਹੁੰਚਾ ਸਕਦੇ ਗੇ ਅਤੇ ਇਸ ਸਿਆਸਤ ਤੋਂ ਸਾਨੂੰ ਸ਼ਰਮ ਆਉਂਦੀ ਹੈ ਇਸ ਸਿਆਸਤ ਨੂੰ ਕਿਉਂ ਨਹੀਂ ਸ਼ਰਮ ਆਉਂਦੀ ਕਿ ਕਰਤਾਰਪੁਰ ਲਾਂਘਾ ਕੜਤਨ ਕਿਵੇਂ ਮਿਟਾਏਗਾ ਅਸੀਂ ਕਹਿੰਦੇ ਦੋਨਾਂ ਮੁਲਕਾਂ ਵਿੱਚ ਸਾਂਝ ਵਧੇਗੀ ਕਿਵੇਂ ਵਧੇਗੀ ਸਵਾਲ ਇਹੀ ਹੈ ਮੇਰੇ ਤੋਂ ਵਾਪਸ ਆ ਰਹੇ ਕਰਤਾਰਪੁਰ ਲਾਂਘਾ ਬਣਾ ਕੇ ਦੋਨਾਂ ਮੁਲਕ ਕਿਵੇਂ ਦੋਸਤੀ ਦਾ ਭੁੱਲ ਉਸਾਰਨਗੇ ਮੈਂ ਆ ਰਿਹਾ ਸਿਆਸਤ ਕੋਲ ਆਊਂਗਾ ਮੈਂ ਸਿਆਸਤ ਜਵਾਬ ਲੈਣੀ ਬ੍ਰਿਗੇਡੀਅਰ ਕਾਲੋ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੇ ਜਿਹੜਾ ਹਵਾਲਾ ਦੇ ਕੇ ਪਾਕਿਸਤਾਨ ਦਾ ਸੱਦਾ ਕਬੂਲਿਆ ਵੀ ਹੈ ਅਤੇ ਨਾਲ ਕਿ ਮੰਤਰੀ ਨੇ ਡਿਊਟੀ ਲਈ ਹੈ ਕਿ ਉਹ ਜਿਹੜਾ ਡਿਸੀਜ਼ਨ ਹੈ ਤੁਸੀਂ ਉਸ ਨੂੰ ਦਰੁਸਤ ਮੰਨਦੇ ਹੋ ਕਿਉਂਕਿ ਤੁਸੀਂ ਵਾਰ ਵਾਰ ਹਮੇਸ਼ਾ ਜਦੋਂ ਵੀ ਤੁਹਾਡਾ ਡਿਬੇਟ ਅਸੀਂ ਕਰਦੇ ਹਾਂ ਤੁਸੀਂ ਸਾਡੀ ਜਿਹੜੀ ਰੱਖਿਆ ਪਾਲਿਸੀ ਹੈਗੀ ਹੈ ਵਿਦੇਸ਼ ਨੀਤੀ ਹੈਗੀ ਹੈ ਉਹਦਾ ਜ਼ਿਕਰ ਕਰਦੇ ਹੋ ਵਾਰ ਵਾਰ ਉਸ 'ਤੇ ਕੋਈ ਅਸਰ ਪਾਏਗਾ ਇਹ ਫੈਸਲਾ ਨਾ ਮੈਂ ਸਮਝਦਾ ਹਾਂ ਕਿ ਉਹਨਾਂ ਨੂੰ ਸੱਦਾ ਪੱਤਰ ਠੁਕਰਾਉਣ ਨਹੀਂ ਸੀ ਚਾਹੀਦਾ ਖੁਦ ਜਾਣਾ ਚਾਹੀਦਾ ਸੀਗਾ ਇੱਕ ਰਸਤਾ ਖੁੱਲ੍ਹ ਗਿਆ ਇੱਕ ਤਰੀਕਾ ਉੱਥੇ ਕੋਈ ਗੱਲਬਾਤ ਨਹੀਂ ਹੁੰਦੀ ਸੀ ਉਸ ਤੋਂ ਪਹਿਲਾਂ ਮੰਨ ਲਈ ਗੱਲ ਉਦੋਂ ਉਹਨਾਂ ਦੀ ਜਿਹੜਾ ਵਿਦੇਸ਼ ਮੰਤਰੀ ਸੀ ਉਹਦੇ ਨਾਲ ਗੱਲਬਾਤ ਹੁਣ ਸੀ ਠੁਕਰਾ ਤਾ ਉੱਥੇ ਨਹੀਂ ਹੋਈ ਉਹ ਗੱਲ ਵੱਖਰੀ ਹੈ ਮਗਰ ਇੱਥੇ ਤਾਂ ਉਹਨਾਂ ਦਾ ਫਰਜ਼ ਬਣਦਾ ਸੀਗਾ ਖੁਦ ਜਾਂਦੇ ਬਲਕਿ ਇੱਕ ਚੰਗਾ ਸੰਦੇਸ਼ ਜਾਂਦਾ ਇਹ ਪਹਿਲਕਦਮੀ ਉਹਨਾਂ ਨੇ ਪਾਕਿਸਤਾਨ ਨੇ ਕੀਤੀ ਚੰਗੀ ਗੱਲ ਦੂਜੀ ਗੱਲ ਇਹ ਗੱਲ ਮੈਂ ਗੱਲ ਹੋਰ ਕਰਨਾ ਚਾਹੁੰਦਾ ਨੀਤੀ ਗੱਲ ਫੈਸਲਾ ਨਹੀਂ ਮੰਨਿਆ ਜਾ ਸਕਦਾ ਇਹ ਪੋਲੀਟੀਕਲ ਫੈਸਲਾ ਹੈ ਪੋਲੀਟੀਕਲ ਫੈਸਲਾ ਪੋਲੀਟੀਕਲ ਫੈਸਲਾ ਦੇਖੋ ਉਪ ਰਾਸ਼ਟਰਪਤੀ ਇਸ ਸਮੇਂ ਉਹ ਕਿਸੇ ਸਿਆਸੀ ਪਾਰਟੀ ਹੁਣ ਬੀਜੇਪੀ ਦਾ ਨਹੀਂ ਰਹੇ ਉਹ ਖੁਦ ਉੱਥੇ ਜਦੋਂ ਹਾਜ਼ਰ ਨੇ ਜਾਂ ਇਹਨਾਂ ਨੂੰ ਪਤਾ ਸੀ ਕੇਂਦਰ ਸਰਕਾਰ ਨੂੰ ਉਹਨਾਂ ਨੇ ਜਾਣਾ ਅਤੇ ਇਸ ਕਿਸਮ ਦੀ ਸਿਆਸਤਬਾਜ਼ੀ ਵਿੱਚ ਕਸੋੜਨਾ ਇਸ ਕਿਸਮ ਦਾ ਕਿਉਂ ਸਾਰਾ ਬੰਦੋਬਸਤ ਸਾਰੀ ਪ੍ਰੋਟੋਕੋਲ ਦੇ ਹਿਸਾਬ ਨਾਲ ਜਿਹਨੂੰ ਬੁਲਾਉਣਾ ਜਿਹਨੂੰ ਨਹੀਂ ਬੁਲਾਉਣਾ ਇਹ ਸਾਰਾ ਕੁਛ ਇਹ ਕੇਂਦਰ ਸਰਕਾਰ ਨੇ ਕੀਤਾ ਔਰ ਉਹਨਾਂ ਇਹ ਸਿਆਸਤ ਤੋਂ ਪ੍ਰੇਰਿਤ ਸੀ ਉਪ ਰਾਸ਼ਟਰਪਤੀ ਦੇ ਹੁੰਦਿਆਂ ਹੋਇਆਂ ਇਹੋ ਜਿਹੀਆਂ ਗੱਲਾਂ ਕਰਨ ਉਪਲਬਧੀਆਂ ਮੋਦੀ ਦੀਆਂ ਕਰਨ ਉੱਥੇ ਗੁਰੂ ਨਾਨਕ ਸਾਹਿਬ ਨਾਮ ਲੇਵਾ ਉਹਦੇ ਸੰਸਾਰ ਸੰਦੇਸ਼ ਜਾਣਾ ਸੀ ਉਹਨਾਂ ਦਾ ਸੰਦੇਸ਼ ਜਾਣਾ ਸੀ ਸਾਂਝੀਵਾਲਤਾ ਦੇ ਪ੍ਰਤੀਕ ਉੱਥੇ ਕੋਈ ਮਤਲਬ ਹੀ ਨਹੀਂ ਸੀ ਅਸੀਂ 84 ਚਾਹ ਕੀਤਾ ਉਦੋਂ ਨਹੀਂ ਹੋਇਆ ਤੇ ਆਹ ਹੋਇਆ ਅਸੀਂ ਕੋਈ ਉਹਨਾਂ ਦੀ ਆਹ ਸਕੀਮਾਂ ਚਲਾਈਆਂ ਉਹ ਬਥੇਰੇ ਮੌਕੇ ਮਿਲਦੇ ਨੇ ਬਥੇਰੀਆਂ ਸਟੇਜ ਆ ਗਈਆਂ ਨੇ ਉੱਥੇ ਕਰਨ ਦੀ ਲੋੜ ਸੀ ਇੱਥੇ ਇੱਕੋ ਇੱਕ ਮਕਸਦ ਹੋਣਾ ਚਾਹੀਦਾ ਸੀ ਗੁਰੂ ਨਾਨਕ ਸਾਹਿਬ ਦੇ ਸੰਦੇਸ਼ ਇਹ ਹੱਦਾਂ ਨੂੰ ਪਾਰ ਕਰਕੇ ਸਾਂਝੀਵਾਲਤਾ ਦੇ ਪ੍ਰਤੀਕ ਨੀਲਗਰ ਸਾਹਿਬ ਜਿਹੜੇ ਬ੍ਰਿਗੇਡੀਅਰ ਕਾਲੋ ਨੇ ਜਿਹੜੀਆਂ ਗੱਲਾਂ ਕਹੀਆਂ ਹੈਗੀਆਂ ਉਹ ਇੱਕ ਜਿਹੋ ਜਿਹਾ ਮੌਕਾ ਸੀਗਾ ਉਹੋ ਜਿਹੀ ਗੱਲ ਉੱਥੇ ਕਰਨੀ ਬਣਦੀ ਹੈਗੀ ਸੀਗੀ ਤੁਸੀਂ ਵਾਰ ਵਾਰ ਇੱਕੋ ਜ਼ਿਕਰ ਕਰਦੇ ਕੋਈ ਸੱਤਾ ਸਿਆਸਤ ਬਦਲਣ ਆਏ ਹਾਂ ਅਸੀਂ ਇਸ ਸਿਆਸਤ ਨੂੰ ਤੁਸੀਂ ਵੀ ਜਿਹੜਾ ਸੁਣਿਆ ਦਿੱਤਾ ਤੁਸੀਂ ਵੀ ਇਹੀ ਸੁਣਿਆ ਦਿੱਤਾ ਸਾਨੂੰ ਸੱਦਾ ਪੱਤਰ ਨਹੀਂ ਤੁਸੀਂ ਫਿਰ ਕਹੋਗੇ ਛੋਟਾ ਹਿੱਸਾ ਸੁਣਿਆ ਮੈਂ ਪੂਰਾ ਤੁਹਾਡੀ ਪ੍ਰੈਸ ਕਾਨਫਰੰਸ ਸੁਣੀ ਹੈ ਉਹਦੇ ਵਿੱਚ ਵੀ ਇਹ ਚੀਜ਼ਾਂ ਸਾਨੂੰ ਦਿਖ ਰਹੀਆਂ ਸੀਗੀਆਂ ਕਿ ਸਾਨੂੰ ਵੀ ਸੱਦਿਆ ਜਾਂਦਾ ਤਾਂ ਬਿਹਤਰ ਹੁੰਦਾ ਸਾਂਝੀਵਾਲਤਾ ਦੀ ਗੱਲ ਚਲੋ ਮੈਂ ਤੁਹਾਨੂੰ ਜਵਾਬ ਦਿੰਦਾ ਮੈਨੂੰ ਸਿਰਫ 2 ਮਿੰਟ ਦੇ ਦੇਣਾ ਪਹਿਲੀ ਗੱਲ ਦੇ ਵੀ ਇੱਥੇ ਬੈਠ ਕੇ ਇਸ ਚੈਨਲ ਦੇ ਉੱਤੇ ਜਾਂ ਬਾਕੀ ਟੀਵੀ ਡਿਬੇਟਸ ਦੇ ਵਿੱਚ ਜਾਂ ਉੱਥੇ ਸਟੇਜ ਤੋਂ ਜੋ ਬੋਲਿਆ ਗਿਆ ਇਹ ਪੰਜਾਬ ਦਾ ਆਵਾਮ ਇਸ ਨੂੰ ਸਾਰਾ ਕੁਝ ਸਮਝਦਾ ਔਰ ਪੰਜਾਬ ਦੇ ਆਵਾਮ ਨੇ ਅਕਾਲੀ ਦਲ ਅਤੇ ਕਾਂਗਰਸ ਦੀ ਸਿਆਸਤ ਨੂੰ
ਜੇ ਜਿਹੜਾ ਹੁਣ ਕੈਪਟਨ ਸਾਹਿਬ ਨੂੰ ਉੱਥੇ ਜਦੋਂ ਬੁਲਾਇਆ ਗਿਆ ਉਹਨਾਂ ਨੂੰ ਕੋਈ ਐਜ ਏ ਕੈਪਟਨ ਦੀ ਹੈਸੀਅਤ ਨਹੀਂ ਬੁਲਾਇਆ ਗਿਆ, ਉਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਦੀ ਹੈਸੀਅਤ 'ਤੇ ਬੁਲਾਇਆ ਗਿਆ ਸੀ ਔਰ ਐਜ ਏ ਮੁੱਖ ਮੰਤਰੀ ਉਹਨਾਂ ਨੂੰ ਉੱਥੇ ਜਾਣਾ ਚਾਹੀਦਾ ਸੀ, ਲੇਕਿਨ ਉਹਨਾਂ ਨੇ ਇੱਕ ਸਿਆਸਤ ਉੱਥੇ ਖੇਡੀ, ਪੂਰਾ ਸਿਆਸੀ ਭਾਸ਼ਣ ਸੀ ਉਹ, ਸਿਆਸੀ ਲੀਡਰ ਦਾ ਭਾਸ਼ਣ ਸੀ। ਅਤੇ ਕੈਪਟਨ ਸਾਹਿਬ ਇਹ ਦੱਸਣ 2002 ਤੋਂ ਲੈ ਕੇ 2007 ਤੱਕ ਜਦੋਂ ਮੁੱਖ ਮੰਤਰੀ ਹੈਗੇ ਸੀ ਉਦੋਂ ਵੀ ਉਹ ਪਾਕਿਸਤਾਨ ਜਾਂਦੇ ਰਹੇ ਨੇ, ਪਰਵੇਜ਼ ਇਲਾਹੀ ਜਿਹੜਾ ਲਹਿੰਦੇ ਪੰਜਾਬ ਦਾ ਮੁੱਖ ਮੰਤਰੀ ਸੀ ਉਹਨੂੰ ਮਿਲਦੇ ਰਹੇ ਨੇ, ਈਵਨ ਉਹਨਾਂ ਨੇ ਅਰਬੀ ਘੋੜਾ ਇਹਨਾਂ ਨੂੰ ਜਿਹੜਾ ਹੈਗਾ ਗਿਫਟ ਦੇ ਵਿੱਚ ਵੀ ਦਿੱਤਾ। ਕੀ ਕੈਪਟਨ ਸਾਹਿਬ ਇਹ ਦੱਸਣ ਕਿ ਉਸ ਵਕਤ ਕੀ ਪੰਜਾਬ ਅੱਤਵਾਦੀ ਨੂੰ ਟ੍ਰੇਨਿੰਗ ਨਹੀਂ ਦਿੰਦਾ ਸੀ? ਕੀ ਉਸ ਵਕਤ ਪੰਜਾਬ ਉੱਥੋਂ ਜਿਹੜੇ ਹਾਲਾਤ ਸੀ ਅੱਜ ਨਾਲੋਂ ਵੱਖਰੇ ਸੀ? ਇਹ ਸਿਰਫ ਅਤੇ ਸਿਰਫ ਜਿਹੜਾ ਹੈਗਾ ਇਸ ਤਰੀਕੇ ਨਾਲ ਕੀਤਾ ਜਾ ਰਿਹਾ ਹੈਗਾ ਕਿ ਜਿਹੜਾ ਹੈ ਕਿ ਪੰਜਾਬ ਜਿਹੜਾ ਹੈ ਜਿੱਥੇ ਜੇ ਬੀਜੇਪੀ ਹੈਗੀ ਹੈ ਉਹ ਇਹ ਸਿਆਸਤ ਕਰ ਰਹੀ ਹੈ ਵੀ ਅਸੀਂ ਸਿੱਖਾਂ ਨੂੰ ਖੁਸ਼ ਕਰਕੇ ਉਹਨਾਂ ਦੀਆਂ ਵੋਟਾਂ ਲੈ ਲਵਾਂਗੇ ਔਰ ਜਿਹੜਾ ਕੈਪਟਨ ਹੈਗਾ ਉਹਦਾ ਨਿਸ਼ਾਨਾ ਜਿਹੜਾ ਸਿੱਧਾ ਹੈਗਾ ਹਿੰਦੂ ਵੋਟਾਂ ਦੇ ਉੱਤੇ। ਵੈਲਿਡ ਪੁਆਇੰਟ ਗੁਰਵਿੰਦਰ ਬਾਲੀ, ਮੈਂ ਸਵਾਲ ਕਾਹਲੂ ਸਾਹਿਬ ਨੂੰ ਕੀਤਾ ਸੀ ਕਿ ਉਹਨਾਂ ਨੇ ਕਿਸ ਹੈਸੀਅਤ ਵਜੋਂ ਉੱਥੇ ਸੰਬੋਧਨ ਕੀਤਾ ਸੀਗਾ? ਉਹਨਾਂ ਨੇ ਕਿਹਾ ਇੱਕ ਫੌਜੀ ਵਾਲਾ ਵੀ ਉਹ ਦ੍ਰਿਸ਼ਾ ਜਿਹੜਾ ਝਲਕਦਾ ਪਿਆ ਸੀਗਾ, ਪਰ ਉਹ ਤਾਂ ਉੱਥੇ ਪੰਜਾਬ ਦੇ ਮੁੱਖ ਮੰਤਰੀ ਸੀ ਨਾ, ਉੱਥੇ ਪੰਜਾਬ ਦੇ ਮੁੱਖ ਮੰਤਰੀ ਸੰਬੋਧਨ ਕਰ ਰਹੇ ਸੀ। ਉਹ ਠੀਕ ਹੈ, ਸਵਾਲ ਮੈਂ ਆ ਰਿਹਾ ਬਗੜ ਕਿਲੋ ਮੈਂ ਆ ਰਿਹਾ। ਮੈਂ ਇੱਕ ਵਾਰ ਕਾਂਗਰਸ ਸਵਾਲ ਲੈਣਾ, ਜਿਹੜਾ ਨੀਲ ਗਰਗ ਨੇ ਹੁਣ ਸਵਾਲ ਚੁੱਕਿਆ ਆਮ ਆਦਮੀ ਪਾਰਟੀ, ਇਹਨਾਂ ਨੇ ਕਿਹਾ ਕਿ ਕੈਪਟਨ ਸਾਹਿਬ ਉੱਥੇ ਪਹਿਲਾਂ ਵੀ ਜਾਂਦੇ ਰਹੇ, ਉਹਨਾਂ ਨੇ ਕਿਹਾ ਅਰਬੀ ਘੋੜਾ ਘੋੜਾ ਕਹਿ ਰਹੇ ਤੁਸੀਂ? ਅਰਬੀ ਘੋੜਾ ਉਹਨਾਂ ਨੇ ਗਿਫਟ ਵਿੱਚ ਦਿੱਤਾ, ਇਹਨਾਂ ਦਾ ਕਹਿੰਦੇ ਭੇਡੂ, ਇਹ ਕਹਿੰਦੇ ਭੇਡੂ ਲੈ ਕੇ ਆਏ ਉੱਥੇ। ਸਵਾਲ ਇਹ ਹੈਗਾ, ਸਵਾਲ ਇਹ ਹੈਗਾ ਕਿ ਇਹ ਕਿਹੋ ਜਿਹੀ ਸਿਆਸਤ ਹੋ ਰਹੀ ਹੈ? ਦੇਖੋ ਗੱਲ ਤਾਂ ਇੱਕ ਬੜੀ ਸੀਰੀਅਸ ਤੁਹਾਡੀ ਗੱਲਬਾਤ ਹੋ ਰਹੀ ਹੈ ਵਿੱਚ, ਚਲੋ ਗੱਲ ਵੀ ਇਹੋ ਜਿਹੀ ਹੋ ਗਈ ਬਈ, ਗੱਲ ਸਿਰਫ ਇੱਕ ਇਹ ਕਿ ਸਿਆਸਤਦਾਨ ਵੀ ਨੇ, ਮੁੱਖ ਮੰਤਰੀ ਜੀ ਇੱਕ ਪੰਜਾਬ ਦੇ ਮੁੱਖ ਮੰਤਰੀ ਵੀ ਨੇ, ਇੱਕ ਸੋਲਜਰ ਵੀ ਨੇ, ਇੱਕ ਦੇਸ਼ ਭਗਤੀ ਵੀ ਹੈਗੀ ਹੈ। ਕਹਿਲੋ ਸਾਹਿਬ ਬੈਠੇ ਨੇ, ਮੈਂ ਉਹਨਾਂ ਦੀ ਗੱਲ 'ਚ ਉਹਨਾਂ ਦੀ ਆਵਾਜ਼ 'ਚ ਦੇਖ ਰਿਹਾ ਸੀ। ਜਿਹੜੇ ਉੱਥੇ ਗਏ ਇੱਕ ਸੈਕਟਰ ਸਰ ਮੈਂ ਫੌਜੀ ਦੀ ਗੱਲ ਕਰ ਰਿਹਾ ਸਰ, ਮੈਂ ਇਹ ਨਹੀਂ ਕਹਿ ਰਿਹਾ ਤੁਸੀਂ ਵੀ ਦੇਸ਼ ਭਗਤ ਹੋ, ਮੈਂ ਵੀ ਦੇਸ਼ ਭਗਤ ਹਾਂ, ਆਪਣੀ ਕਰੰਟੀ ਦੇ ਪ੍ਰਤੀ ਸਾਡੀ ਵਫਾਦਾਰੀ ਹੈ, ਇਹ ਕੋਈ ਕਹਿਣ ਦੀ ਲੋੜ ਨਹੀਂ ਹੈਗੀ। ਜੇ ਮੈਂ ਕਹਿਲੋ ਸਾਹਿਬ ਦੀ ਆਵਾਜ਼ ਦੇਖ ਰਿਹਾ ਹੈਗੇ ਸੀ ਤਾਂ ਦੇਸ਼ ਭਗਤੀ ਦੀ ਆਵਾਜ਼ ਆ ਰਹੀ ਸੀ ਉਹਦੇ ਵਿੱਚੋਂ ਜਿਹੜੀ ਉਹ ਗੱਲ ਕਰ ਰਹੇ ਹੈਗੇ ਸਨ। ਮੈਂ ਨਹੀਂ ਕਰ ਇੱਕ ਫੌਜੀ ਦਾ, ਇੱਕ ਸੋਲਜਰ ਦਾ ਉੱਥੇ ਕਹਿਣਾ, ਉੱਥੇ ਬੋਲਣਾ ਬਹੁਤ ਵੱਡੀ ਗੱਲ ਹੋਗੀ ਸੀ ਜਿੱਦਾਂ ਦੀ ਉਹ ਗੱਲ। ਉੱਥੇ ਥੋੜੇ ਦਿਨ ਪਹਿਲਾਂ ਫੌਜੀਆਂ ਦੇ ਸਮਾਗਮ 'ਚ ਗਏ ਸੀ, ਉੱਥੇ ਬੋਲ ਆਏ ਸੀ ਉਹ। ਮਾਨਯੋਗ ਫਿਰ ਭੁੱਲ ਜਾਣਾ, ਮੈਂ ਨਹੀਂ ਭੁੱਲਦਾ, ਨਹੀਂ ਮਾਨਯੋਗ ਅਸੀਂ ਨਹੀਂ ਭੁੱਲਦੇ, ਉੱਥੇ ਬੋਲ ਆਏ ਸੀ ਉਹ। ਨਹੀਂ ਮਾਨਯੋਗ ਅਸੀਂ ਨਹੀਂ ਭੁੱਲਦੇ ਇਸ ਗੱਲ ਨੂੰ, ਉੱਥੇ ਵੀ ਬੋਲ ਕੇ ਆਏ ਸੀ, ਅੱਜ ਵੀ ਇਹੋ ਜਿਹੀ ਗੱਲ। ਉਹ ਫੌਜੀਆਂ ਦਾ ਸਮਾਗਮ ਥੋੜੀ ਸੀਗਾ ਮਾਨਯੋਗ, ਮੈਂ ਫਿਰ ਤਾਂ ਤੁਸੀਂ ਉੱਥੇ ਨਾ ਲਿਓ ਜਿਹੜੇ ਕਰਤਾਰਪੁਰ ਲੰਘੇ ਤੇ ਨਹੀਂ, ਪੱਥਰ ਦਾ ਸਮਾਗਮ ਸੀਗਾ। ਮਾਨਯੋਗ ਮੈਂ ਤੁਹਾਨੂੰ ਇੱਕ ਗੱਲ ਕਰ ਰਿਹਾ, ਜਦੋਂ ਦੇਸ਼ ਭਗਤ ਬੋਲਦਾ, ਜਦੋਂ ਫੌਜੀ ਕੋਈ ਬੋਲਦਾ ਹੈਗਾ, ਜਦੋਂ ਕੋਈ ਗੱਲ ਕਰਦਾ, ਉਹ ਦੇਸ਼ ਭਗਤੀ ਝਲਕਦੀ ਹੈ। ਇੱਕ ਪੰਜਾਬ ਦੇ ਮੁੱਖ ਮੰਤਰੀ ਵੀ ਸਨ, ਇੱਕ ਸਿੱਖ ਵੀ ਸਨ ਉਹ, ਇਹ ਸਾਰੀਆਂ ਗੱਲਾਂ। ਫਿਰ ਤਾਂ ਫਿਰ ਜੇ ਤੁਸੀਂ ਉਹਨਾਂ ਨੂੰ ਫੌਜੀ ਦੇ ਨਾਲ ਕੰਪੈਰੀਜ਼ਨ ਕਰਦੇ ਪਏ, ਫਿਰ ਤਾਂ ਨਵਜੋਤ ਸਿੰਘ ਸਿੱਧੂ ਕ੍ਰਿਕਟਰ ਹੈ, ਉਹਦੀ ਜੱਫੀ ਤੇ ਖੁਦ ਕੈਪਟਨ ਸਾਹਿਬ ਸਵਾਲ ਚੁੱਕਦੇ ਪਏ। ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ, ਮੈਂ ਨਵਜੋਤ ਸਿੰਘ, ਉਹ ਜੇ ਪੰਜਾਬੀ ਸੱਭਿਆਚਾਰ ਕਹਿੰਦਾ, ਸਪੋਰਟਸਮੈਨ ਸਪਿਰਿਟ ਵੀ ਕਹਿੰਦੀ ਹੈ, ਸਪੋਰਟਸਮੈਨ ਸਪਿਰਿਟ ਇਹ ਕਹਿੰਦੀ ਹੈ ਕਿ ਅਸੀਂ ਸਾਰਿਆਂ ਨੂੰ ਮਿਲਦੇ ਹਾਂ, ਅਸੀਂ ਤਾਂ ਸ਼ੇਕ ਹੈਂਡ ਕਰਦੇ ਹਾਂ, ਜੱਫੀਆਂ ਪਾਉਂਦੇ ਹਾਂ ਜਦੋਂ ਤੁਸੀਂ ਨਵਜੋਤ ਸਿੰਘ ਸਿੱਧੂ ਪਾਕਿਸਤਾਨ ਜਾ ਕੇ ਆਇਆ ਵਾ, ਉਸ ਟਾਈਮ ਤੇ ਕਾਂਗਰਸ ਨੇ ਵੀ ਉਸਦਾ ਵਿਰੋਧ ਕੀਤਾ, ਅਕਾਲੀ ਦਲ ਔਰ ਬੀਜੇਪੀ ਸੁਧਾਰ ਤੱਕ ਕਰ ਰਿਹਾ ਅੱਜ ਦੇ ਕੁਝ ਸਿੱਧੂ ਸਾਹਿਬ ਜੀ ਹੁਣ ਉੱਥੇ ਜੱਫੀ ਪਾ ਲੈਣਗੇ, ਫਿਰ ਸਵਾਲ ਚੁੱਕੋ। ਇੱਕ ਸਵਾਲ ਮੇਰਾ ਹੋਰ ਨਾਲ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕਹਿੰਦੇ ਆ ਕਿ ਮੈਨੂੰ ਨਹੀਂ ਪਤਾ ਮੈਨੂੰ ਇੱਥੇ ਕਿਉਂ ਨਹੀਂ ਸੱਦਿਆ ਗਿਆ, ਮੈਨੂੰ ਉੱਥੇ ਸੱਦਿਆ, ਹਾਲਾਂਕਿ ਉੱਥੇ ਜਾ ਨਹੀਂ ਰਹੇ। ਦੇਖੋ ਮੈਂ ਉਹੀ ਗੱਲ ਹੈ ਕਿ ਹਰ ਗੱਲ ਦਾ ਆਪਾਂ ਸਿਆਸੀ ਮਤਲਬ ਕੱਢਦੇ ਹਾਂ। ਮੈਂ ਫਿਰ ਦੁਹਰਾਉਣਾ ਚਾਹੂੰਗਾ ਕਿ ਪੰਜਾਬ ਦੀ ਸਰਕਾਰ ਦਾ ਮਿਸ ਹੈਂਡਲਿੰਗ ਹੈ, ਨਹੀਂ ਤਾਂ ਸੈਂਟਰ ਨੂੰ ਹਸਤਕਸ਼ੇਪ ਨਹੀਂ ਸੀ ਕਰਨਾ। ਮੈਂ ਸਵਾਲ ਬੜਾ ਸਿੰਪਲ ਕੀਤਾ ਇਮਰਾਨ ਸਾਹਿਬ, ਮੈਂ ਸਵਾਲ ਇਹ ਕੀਤਾ ਕਿ ਸਿੱਧੂ ਸਾਹਿਬ ਜੀ ਹੁਣ ਉੱਥੇ ਜਾ ਕੇ ਜੱਫੀ ਪਾਉਂਦੇ, ਫਿਰ ਤੁਸੀਂ ਕੀ ਕਹੋਗੇ? ਇਹ ਤਾਂ ਸਮਾਂ ਦੱਸੂਗਾ ਨਾ ਵੀ ਕਹੋਗੇ, ਨਵਾਂ ਪਤਾ ਲੱਗੇ ਨਾ ਵੀ ਕੀ ਹੈ। ਇੱਕ ਗੱਲ ਇਹ, ਹੁਣ ਆਮ ਆਦਮੀ ਪਾਰਟੀ ਵੀ ਸਿੱਧੂ ਦਾ ਮੋਹ ਨਹੀਂ ਛੱਡ ਰਹੀ, ਕਾਂਗਰਸ ਦੇ ਤਾਂ ਚਲੋ ਹੈਗੇ ਆ। ਮੈਂ ਇੱਕ ਹੂ ਬਹੂ ਵਰਡ ਸਿੱਧੂ ਸਾਹਿਬ ਦੇ ਯਾਦ ਕਰਾਉਣਾ ਚਾਹੁੰਦਾ ਹੈ ਕਿ ਜਦੋਂ ਮੈਨੂੰ ਉਹਨਾਂ ਨੇ ਅਚਨਚੇ ਦੱਸਿਆ ਵੀ ਅਸੀਂ ਆਉਣ ਵਾਲੇ ਸਮੇਂ 'ਚ ਰਾਂਗਾ ਖੋਲ ਸਕਦੇ ਹਾਂ, ਤੇ ਉਦੋਂ ਮੈਂ ਉਹਨਾਂ ਨੂੰ ਜੱਫੀ ਪਾ ਲਈ। ਇਹਦੇ 'ਚ ਸਿੱਧੂ ਸਾਹਿਬ ਦਾ ਕੀ ਹੋ ਗਿਆ ਜੀ ਲੈਣਾ ਦੇਣਾ? ਮਤਲਬ ਜੇ ਗੱਲਬਾਤ ਇਹਦਾ ਮਤਲਬ ਚੱਲੀ ਹੋਈ ਸੀ ਪਹਿਲਾਂ, ਤੇ ਫਿਰ ਸਿੱਧੂ ਸਾਹਿਬ ਨੇ ਉਹਦੇ 'ਚ ਕੀ ਕਰਤਾ? ਇਸ ਕਰਕੇ ਚਲੋ ਖਰ ਦੇਈ ਜਾਣ ਕ੍ਰੈਡਿਟ, ਅਸੀਂ ਤਾਂ ਇਹ ਗੱਲ ਕੀਤੀ ਹੈ ਕਿ ਜਿਹਨੇ ਵੀ ਅਰਦਾਸ ਬੇਨਤੀ ਵੀ ਕੀਤੀ ਉਹਦਾ ਵੀ ਧੰਨਵਾਦ ਦੇ ਵਿੱਚ ਸਿੱਧੂ ਸਾਹਿਬ ਦਾ ਧੰਨਵਾਦ ਹੈ। ਇੱਕ ਦੋ ਮੇਰੀਆਂ ਗੱਲਾਂ ਬੇਨਤੀ ਨੇ, ਮੈਂ ਇੱਕ ਬੇਨਤੀ ਕਰਦਿਆਂ ਕਿ ਅੱਜ ਮਾਹੌਲ ਐਸਾ ਕਿਉਂ ਬਣਿਆ? ਕਿਉਂਕਿ ਪਾਕਿਸਤਾਨ ਇਸ ਵੇਲੇ ਬੜੇ ਦਬਾਅ 'ਚ ਹੈਗਾ। US ਨੇ ਆਪਦੀ ਜਿਹੜੀ ਹੈਗੀ ਹੈ ਉਹ ਏਡ ਰੋਕੀ ਹੈ, ਚਾਈਨਾ ਜੇ ਅੱਗੇ ਵੱਧ ਰਿਹਾ ਸੀ ਤਾਂ ਵੀ ਡਿਪਲੋਮੈਟਿਕ ਤਰੀਕੇ ਨਾਲ ਉਹਨਾਂ 'ਤੇ ਦਬਾਅ ਪਿਆ। ਅੱਜ ਪਾਕਿਸਤਾਨ ਨੂੰ ਵੀ ਇਹ ਲੱਗਦਾ ਕਿ ਹਿੰਦੁਸਤਾਨ ਦੇ ਰਸਤੇ ਸ਼ਾਇਦ ਸਾਡਾ ਕੋਈ ਬਿਜ਼ਨਸ
ਹੁਣ ਪਾਕਿਸਤਾਨ ਨਾਲ ਸਾਡਾ ਮੁਲਕ ਹੈ ਜਿਹੜਾ ਉਹ ਜਫੀ ਕਿਵੇਂ ਪਾਵੇਗਾ, ਕਿਉਂਕਿ ਪਾਕਿਸਤਾਨ ਦੇ ਬਸ਼ਿੰਦੇ ਆ ਜਾਂ ਇੱਥੋਂ ਦੇ ਬਸ਼ਿੰਦੇ ਆ ਉਹ ਕਹਿੰਦੇ ਆ ਕਿ ਸਾਡੇ ਵੀ ਤਾਂ ਸਾਂਝਾ ਹੈਗੀਆਂ, ਪਰ ਸਿਆਸਤ ਨੇ ਸਰਹੱਦਾਂ ਖਿੱਚੀਆਂ ਹੋਈਆਂ। ਹੁਣ ਸੱਦੇ ਦੀ ਸਿਆਸਤ ਹੋ ਰਹੀ ਹੈ, ਤੁਸੀਂ ਸਾਨੂੰ ਸੱਦ ਲਿਆ ਜੀ, ਅਸੀਂ ਨਹੀਂ ਪਹੁੰਚਣਾ ਜੀ, ਸਾਡਾ ਕੋਲ ਸਾਡੇ ਏਅਰ ਜਿਵੇਂ ਹੈਗੇ ਆ। ਹੁਣ ਇਸ ਸੱਦੇ ਦੀ ਸਿਆਸਤ ਹੋ ਰਹੀ ਹੈ ਅਤੇ ਜਦੋਂ ਜੱਫੀ ਪਾਉਣ ਵਾਲੀ ਗੱਲ ਆਊਗੀ ਤਾਂ ਉਹ ਉਦੋਂ ਕਿਵੇਂ ਇੱਕ ਦੂਜੇ ਨੂੰ ਸੱਦਿਆ ਜਾਊਗਾ? ਮੈਂ ਦੋ ਤਿੰਨ ਗੱਲਾਂ ਬੜੀਆਂ ਅਹਿਮ ਕਹਿਣੀਆਂ ਚਾਹੁੰਦਾ ਜੇ ਤੁਸੀਂ ਮੈਨੂੰ ਅਪਰਚੁਨਿਟੀ ਤੇ ਟਾਈਮ। ਬਿਲਕੁਲ ਟਾਈਮ ਮਿਲੂਗਾ, ਬੋਲੋ। ਹੁਣ ਇਹ ਲਾਈਟ ਰਵੇਨ 'ਚ ਆਪਣੇ ਗਰਗ ਸਾਹਿਬ ਨੇ ਗੱਲ ਕਹੀ ਸੀ ਘੋੜਾ ਲਿਆ, ਇੱਕ ਘੋੜੀ ਵੀ ਰੱਖੀ ਹੋਈ ਆ ਉਹਨਾਂ ਨੇ ਪਾਕਿਸਤਾਨ ਦੀ, ਉਹ ਵੀ ਉਹਦੇ ਤੇ। ਚਲੋ ਅੱਛਾ, ਦੂਸਰੀ ਚੀਜ਼ ਆ ਕੋਰੀਡੋਰ ਦੀ, ਕੋਰੀਡੋਰ ਆਫ ਮਾਈਂਡਸ ਆਰ ਬ੍ਰੋਕਨ। ਮਾਈਂਡਸ ਦੇ ਕੋਰੀਡੋਰ ਚਾਹੀਦੇ ਨਾ ਕਿ ਫਿਜ਼ੀਕਲ ਕੋਰੀਡੋਰ ਚਾਹੀਦੇ। ਜਿੰਨੀ ਦੇਰ ਤੁਸੀਂ ਸਾਈਕੋਲੋਜੀਕਲੀ ਆਪਣੇ ਮਾਈਂਡ ਦੇ ਕੋਰੀਡੋਰਸ ਨੂੰ ਨਹੀਂ ਖੋਲਦੇ ਉਨੀ ਦੇਰ ਤੱਕ ਕੁਛ ਹੋਣ ਵਾਲਾ ਨਹੀਂ। ਜਿਸ ਤਰ੍ਹਾਂ ਸੈਬੋਟਾਜ ਕੀਤਾ ਗਿਆ ਸਮਝੌਤਾ ਐਕਸਪ੍ਰੈਸ ਨੂੰ, ਇਸੇ ਕਿਸਮ ਦਾ ਸੈਬੋਟਾਜ ਹੋ ਸਕਦਾ, ਇੱਧਰੋਂ ਵੀ ਹੋ ਸਕਦਾ, ਉੱਧਰੋਂ ਵੀ ਹੋ ਸਕਦਾ, ਕੋਈ ਭਲਾ ਨਹੀਂ। ਤੋ ਦੂਸਰੀ ਇੰਪੋਰਟੈਂਟ ਗੱਲ ਆ, ਸਮਾਲ ਮਾਈਂਡਸ ਆਰ ਸਿਟਿੰਗ ਇਨ ਇੰਪੋਰਟੈਂਟ ਐਂਡ ਬਿਗ ਪੋਜੀਸ਼ਨਸ, ਸਮਾਲ ਮਾਈਂਡਸ ਕਦੇ ਅਚੀਵ ਨਹੀਂ ਕਰਦੇ। ਤੀਸਰੀ ਇੰਪੋਰਟੈਂਟ ਗੱਲ ਆ, ਉੱਥੇ ਰਿਚੁਅਲਿਜ਼ਮ ਹੋਏ ਆ ਜਿਸ ਦੇ ਖਿਲਾਫ ਗੁਰੂ ਨਾਨਕ ਲੜਿਆ, ਗੁਰੂ ਨਾਨਕ ਨੇ ਸਟਰਗਲ ਕੀਤੀ, ਉਹ ਤੁਸੀਂ ਉੱਥੋਂ ਗਾਗਰਾਂ 'ਚ ਪਾਣੀ ਲਿਆਉਣਾ? ਕਿਸ ਕਿਸਮ ਦੇ ਰਿਚੁਅਲਿਜ਼ਮ? ਜਿਸ ਰਿਚੁਅਲਿਜ਼ਮ ਦਾ ਗੁਰੂ ਨਾਨਕ ਨੇ ਫੁੱਲ ਅਥਾਰਟੀ ਦੇ ਨਾਲ, ਫੁੱਲ ਵਿਗਰ ਦੇ ਨਾਲ ਉਸਨੂੰ ਅਪੋਜ਼ ਕੀਤਾ, ਤੁਸੀਂ ਉੱਥੇ ਉਹਦੇ ਛਿੜਕਾ ਛਿੜਕ ਰਹੇ ਹੋ ਪਾਣੀ, ਉਹ ਇਹ ਕਰ ਰਹੇ ਹੋ, ਵਾਹ ਕਰ ਰਹੇ, ਵਟ ਇਜ਼ ਦਿਸ? ਦਿਸ ਇਜ਼ ਐਬਸੋਲਿਊਟਲੀ ਅਗੇਂਸਟ ਦੀ ਇਥੋਸ ਆਫ ਸਿੱਖਿਜ਼ਮ। ਜਿਸ ਚੀਜ਼ ਦੇ ਖਿਲਾਫ ਗੁਰੂ ਨਾਨਕ ਲੜਿਆ ਉਹੀ ਕਿਸਮ ਦਾ ਰਿਚੁਅਲਿਜ਼ਮ ਕਰ ਰਹੇ ਹੋ। ਪੋਲੀਟੀਸ਼ੀਅਨਸ ਦੇ ਹੱਥ ਵਿੱਚ ਗੱਲ ਆ ਚੁੱਕੀ ਹੈ। ਅੱਜ ਇੱਕ ਡਿਕਟਮ ਆ, ਰਿਲੀਜਨ ਸਲਿਊਟਸ ਦੀ ਫਲੈਗ, ਤਾਂ ਰਿਲੀਜਨ ਨੇ ਰਿਲੀਜਨ ਸਬੋਰਡੀਨੇਟ ਹੋ ਗਿਆ। ਕਿਸੇ ਪੜ੍ਹੇ ਲਿਖੇ ਜਿਹੜਾ ਧਰਮ ਨੂੰ ਸਮਝਦਾ ਹੋਵੇ ਸਿੱਖੀ ਨੂੰ, ਉਸ ਦੀ ਵੀ ਸਲਾਹ ਲੈਣੀ ਚਾਹੀਦੀ ਸੀ। ਅਨਫੋਰਚੂਨੇਟਲੀ ਦੈਟ ਕਾਇੰਡ ਆਫ ਥਿੰਗ, ਉਹ ਸਿਆਸਤ ਨੂੰ ਇਸ ਵੇਲੇ ਚਾਹੀਦਾ ਸੀ ਮਾਨਵਤਾ ਦਾ ਚਸ਼ਮਾ, ਇਨਸਾਨੀਅਤ ਦਾ ਚਸ਼ਮਾ, ਲੇਕਿਨ ਉਹ ਆਪਣੇ ਨੈਰੋ ਪ੍ਰਿਜ਼ਮਸ ਦੇ ਵਿੱਚੋਂ, ਸਮਾਲ ਮਾਈਂਡਡਨੈਸ ਦੇ ਵਿੱਚੋਂ ਨਿਕਲ ਹੀ ਨਹੀਂ ਸਕੇ। ਮੈਂ ਦੋਨਾਂ ਸਿਆਸਤਦਾਨਾਂ ਨੂੰ, ਤਿੰਨਾਂ ਨੂੰ ਕਹਿ ਰਿਹਾ। ਠੀਕ ਹੈ, ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਆਖਰੀ ਹਿੱਸੇ ਵਿੱਚ ਹੋਵਾਂਗੇ। ਮਾਨਵਤਾ ਦਾ ਚਸ਼ਮਾ ਸਿਆਸਤ ਨੂੰ ਲੱਗੇ ਤਾਂ ਸ਼ਾਇਦ ਮਾਨਵਤਾ ਦਾ ਸੁਨੇਹਾ ਜਿਹੜਾ ਉਹ ਵੱਡਾ ਹੋ ਜਾਵੇ, ਇਹ ਸਰਹੱਦਾਂ ਦੀਆਂ ਲਕੀਰਾਂ ਮਿੱਟ ਜਾਣ, ਇਹ ਜਿਹੜੇ ਸਰਹੱਦਾਂ 'ਤੇ ਲਾਂਘੇ ਖਿੱਚੇ ਹੋਏ ਆ ਉਹ ਲਾਂਘੇ ਦੇ ਵਿੱਚ ਸਾਨੂੰ ਮਨਜ਼ੂਰੀਆਂ ਨਾ ਲੈਣੀਆਂ ਪੈਣ, ਅਸੀਂ ਸਿੱਧੇ ਆਈਏ ਅਤੇ ਸਿੱਧੇ ਜਾਈਏ। ਇਹੋ ਜਿਹੀਆਂ ਕੋਸ਼ਿਸ਼ਾਂ ਕਦੋਂ ਹੋਣ ਕਿਆ, ਕਿਉਂਕਿ ਅਸੀਂ ਤਾਂ ਕੁੜੱਤਨ 'ਚ ਫਸੇ ਹੋਏ ਹਾਂ। ਸਵਾਲ ਕਿਉਂ ਪੁੱਛਾਂਗੇ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਕਿ ਇਹ ਕਰਤਾਰਪੁਰ ਲਾਂਘਾ ਕੁੜੱਤਨ ਮਿਟਾਏਗਾ। ਸਵਾਲ ਅਸੀਂ ਇਹ ਪੁੱਛ ਰਹੇ, ਕਰਤਾਰਪੁਰ ਲਾਂਘਾ ਬਣਾ ਕੇ ਦੋਨੋਂ ਮੁਲਕ ਕਿਵੇਂ ਦੋਸਤੀ ਦਾ ਪੁੱਲ ਉਸਾਰਨ ਕੇ? ਬ੍ਰਿਗੇਡੀਅਰ ਕੇਸ ਕਰੋ, ਪਹਿਲਾਂ ਤੁਹਾਨੂੰ ਪੁੱਛਣਾ ਚਾਹੂੰਗਾ ਮੈਂ, ਇਮਰਾਨ ਖਾਨ ਅਤੇ ਨਵਜੋਤ ਸਿੰਘ ਸਿੱਧੂ ਦੀ ਦੋਸਤੀ ਦੀ ਇਨਿੰਗ ਕਿੰਨੀ ਲੰਬੀ ਚੱਲ ਸਕਦੀ? ਦੇਖੋ, ਉਹਨਾਂ ਦੀ ਤਾਂ ਇੱਕ ਜਿਹੜੇ ਇੱਕ ਸਪੋਰਟਸਮੈਨ, ਉਹਨਾਂ ਦੀ ਤਾਂ ਐਵਰ ਲਾਸਟਿੰਗ ਦੋਸਤੀ ਹੈ, ਉਹ ਰਹੇਗੀ ਮੇਰੇ ਖਿਆਲ। ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਔਰ ਇਹ ਸ਼ੁਰੂਆਤ ਕੀਤੀ ਹੈ ਇਮਰਾਨ ਖਾਨ ਨੇ, ਔਰ ਜੇ ਕਹਿ ਦੇਣਾ ਕਿ ਪਹਿਲਾਂ ਕੋਈ ਗੱਲਬਾਤ ਸੀ, ਉਹ ਪਹਿਲਾਂ ਗੱਲਬਾਤ ਨਹੀਂ ਸੀ। ਔਰ ਮੈਂ ਉੱਥੇ ਵੀ ਦੱਸਣਾ ਚਾਹੁੰਦਾ ਕੇ ਪੀ ਜੀ, ਉੱਥੋਂ ਦੀ ਸਰਕਾਰ ਦਾ ਫੈਸਲਾ ਉਹ, ਕਿਉਂਕਿ ਅਸਲੀ ਸਰਕਾਰ ਕੌਣ ਹੈ? ਉੱਥੇ ਸੈਨਾ ਮੁਖੀ ਹੈ। ਜੇ ਜਨਰਲ ਬਾਜਵਾ ਉਹ ਸਰਕਾਰ ਨੂੰ ਕਿਹਾ, ਉੱਥੇ ਸਾਹਮਣੇ ਸਾਰੇ ਕਹਿਤਾ, ਤਾਂ ਸਰਕਾਰ ਨੂੰ ਮੰਨਣਾ ਪਿਆ। ਅਗਰ ਸਰਕਾਰ ਕਹਿੰਦੀ ਉੱਥੋਂ ਦੀ, ਤਾਂ ਸ਼ਾਇਦ ਉਹ ਨਾ ਮੰਨਦਾ ਫੌਜ। ਬਾਜਵਾ ਨੂੰ ਕਿਉਂ ਕਹਿਣਾ ਪਿਆ? ਹਾਂਜੀ, ਜਨਰਲ ਬਾਜਵਾ ਦਾ ਕੀ ਇੰਟਰਸਟ ਸੀਗਾ? ਕਿਉਂਕਿ ਸਾਡੇ ਇੱਥੋਂ ਸਵਾਲ ਉੱਠਦੇ ਆ ਕਿ ਜਨਰਲ ਬਾਜਵਾ ਹੀ ਦਿਸ਼ਾ ਨਿਰਦੇਸ਼ ਦਿੰਦੇ ਆ ਸਾਡੇ ਇੱਥੇ ਖੂਨ ਖਰਾਬ। ਜਨਰਲ ਬਾਜਵਾ ਨੂੰ ਪਤਾ ਸੀਗਾ ਕਿ ਇਹ ਜਿਹੜੀ ਚੀਜ਼ ਹੈ ਨਾ, ਇਹ ਜਦੋਂ ਕਹੇਗਾ, ਇੱਕ ਤੇ ਉਹਦਾ ਕੱਦ ਉੱਚਾ ਹੋਏਗਾ, ਉਹਦੀ ਮੰਨੀ ਜਾਏਗੀ, ਔਰ ਦੋਵਾਂ ਰਿਸ਼ਤਿਆਂ ਦੇ, ਦੋਵਾਂ ਦੇਸ਼ਾਂ ਦੇ ਰਿਸ਼ਤੇ ਮਜ਼ਬੂਤ ਹੋਣਗੇ। ਆਫਟਰ ਆਲ ਉਹ ਵੀ ਬੜੇ ਦੁਖੀ ਨੇ। ਦੇਖੋ, 24 ਤਰੀਕ ਨੂੰ ਫਰਾਈਡੇ ਪਿੱਛੇ ਦੋ ਵੱਡੇ ਅੱਤਵਾਦੀ ਹਮਲੇ ਹੋਏ ਨੇ, 3 ਦਰਜਨ ਲੋਕ ਕੱਟੜ ਅੱਤਵਾਦੀ ਮਾਰੇ ਗਏ। ਸੈਨਾ ਮੁਖੀ ਜਿਹਦੇ ਕੋਲ ਤਾਕਤ ਇੱਕ ਰਾਸ਼ਟਰਪਤੀ ਦੀ, ਉਹਨਾਂ 11 ਕੱਟੜ ਜਿਹੜੇ ਅੱਤਵਾਦੀਆਂ ਨੂੰ ਫਾਂਸੀ ਦੀ ਸਜ਼ਾ ਦੀ ਮਨਜ਼ੂਰੀ ਦੇ ਦਿੱਤੀ ਹੈ। ਇੱਥੇ ਪ੍ਰੈਜੀਡੈਂਟ ਕੋਲ ਇੱਥੇ ਜਨਰਲ ਬਾਜਵਾ ਨਿਸ਼ਾਨੇ 'ਤੇ ਹੈ? ਮੈਂ ਇਸੇ ਕਰਕੇ ਸਵਾਲ ਕਰ ਰਿਹਾ, ਇੱਥੇ ਜਨਰਲ ਬਾਜਵਾ 'ਤੇ ਸਵਾਲ ਚੁੱਕੇ ਜਾ ਰਹੇ ਆ। ਸਵਾਲ ਉਹ ਗੱਲ ਇਹ ਉਹ ਸਵਾਲ ਚੁੱਕਣਾ ਸਿਆਸਤ ਹੈ, ਉਹ ਹੁੰਦੀ ਰਹੇਗੀ। ਉਹ ਅੱਤਵਾਦ ਫੌਜੀ ਕੀ ਸੋਚਦਾ ਜਨਰਲ ਬਾਜਵਾ 'ਤੇ ਸਵਾਲ ਨਹੀਂ ਹੋਣੇ ਚਾਹੀਦੇ? ਨੋ ਨੋ ਹੋਣੇ ਚਾਹੀਦੇ ਨੇ, ਉਹ ਕਰੀ ਜਾਣ। ਪਰ ਮੈਂ ਗੱਲ ਕਰਨਾ ਇਸ ਵਿਸ਼ੇ 'ਤੇ, ਮੈਂ ਗੱਲ ਕਰਦਾ ਇਹ ਕਰਤਾਰਪੁਰ ਕਾੜੀ ਰੋਡ 'ਤੇ, ਮੈਂ ਗੱਲ ਕਰਨਾ ਕਿ ਉੱਥੇ ਵੀ ਦੁਖੀ ਨੇ ਉਹ ਅੱਤਵਾਦ ਤੋਂ, ਇੱਦਾਂ ਦੀ ਗੱਲ ਹੈ ਨਹੀਂ। ਉਹਨਾਂ ਦਾ ਨੁਕਸਾਨ ਹੋ ਰਿਹਾ, ਮੁਲਕ ਦੁਖੀ ਆ। ਮੈਨੂੰ ਤੇ ਏਦਾਂ ਲੱਗਦਾ, ਤੁਸੀਂ ਅੱਜ ਮੈਂ ਗੱਲ ਕਰ ਰਿਹਾ, ਯਾਦ ਰੱਖਿਓ ਬਾਅਦ ਚ ਉੱਥੇ ISIS
ਦਾ ਦਬਾਅ ਵਧੇਗਾ, ਵਧਦਾ ਜਾਏਗਾ ਔਰ ਉਹਦਾ ਪ੍ਰਭਾਵ ਸਾਡੇ ਤੇ ਵੀ ਪਏਗਾ। ਕਰਤਾਰਪੁਰ ਲਾਂਘੇ ਤੇ ਤਾਂ ਨਹੀਂ ਪੈ ਸਕਦਾ? ਨਹੀਂ ਨਹੀਂ, ਕਰਤਾਰਪੁਰ ਲਾਂਘੇ ਤੇ ਦੇਖੋ ਇਹਦੇ ਤੇ ਇਹਦੇ ਨਾਲ ਨਹੀਂ ਜੋੜਨਾ ਆਪਾਂ, ਨਹੀਂ ਜੋੜਨਾ ਨਾ। ਠੀਕ ਹੈ, ਬਿਲਕੁਲ ਨਹੀਂ ਜੋੜਨਾ। ਠੀਕ ਹੈ ਚੰਜੀ ਬਰਾੜ, ਮੈਂ ਇੱਕ ਸਵਾਲ ਤੁਹਾਨੂੰ ਕੀਤਾ ਸੀਗਾ, ਗਿਆਨੀ ਹਰਪ੍ਰੀਤ ਸਿੰਘ ਹਰਨ ਦਾ, ਉਹਨਾਂ ਨੂੰ ਇੱਥੇ ਨਹੀਂ ਸੱਦਿਆ ਗਿਆ, ਉਹਨਾਂ ਨੇ ਚਿੰਤਾ ਜਤਾਈ ਆ, ਨਾਰਾਜ਼ਗੀ ਜਤਾਈ ਹੈਗੀ ਆ, ਉਹਨਾਂ ਨੂੰ ਕਿਹਨੇ ਸੱਦਣਾ ਸੀ? ਮੈਂ ਇਹੀ ਕਹਾਂ, ਤੁਸੀਂ ਵਾਰ ਵਾਰ ਕਿਹਾ, ਤੁਸੀਂ ਸੁਣਨ ਦੀ ਕੋਸ਼ਿਸ਼ ਨਹੀਂ ਕਰਦੇ। ਦੱਸੋ ਨਾ, ਪੰਜਾਬ ਦੀ ਸਰਕਾਰ ਤੋਂ ਪ੍ਰੋਗਰਾਮ ਮਿਸਹੈਂਡਲ ਹੋਇਆ ਔਰ ਜਦੋਂ ਰਾਤ ਨੂੰ ਜਾ ਕੇ ਸਾਰਾ ਕੁਝ ਚੇਂਜ ਹੋਇਆ ਤੇ ਉਹਦੇ ਵਿੱਚ ਕਈ ਕੁਝ ਮਸਲੇ ਹੈਂਡਲਿੰਗ ਹੋਇਆ। ਮੈਂ ਇਸ ਗੱਲ ਦੀ ਇੱਕ ਬੇਨਤੀ, ਮੈਂ ਪਹਿਲਾਂ 3 ਵਾਰ ਸਪਸ਼ਟ ਕਰ ਚੁੱਕਿਆ ਪਰ ਉਹ ਸੈਂਟਰ ਦਾ ਸਮਾਗਮ ਨਹੀਂ ਸੀਗਾ। 1 ਮਿੰਟ ਮੇਰੀ ਬੇਨਤੀ ਸੁਣ ਲਓ, ਮੈਨੂੰ ਨਹੀਂ ਸਮਝ ਆ ਰਿਹਾ ਨਾ, ਨਹੀਂ ਸਮਝ ਆ ਰਿਹਾ। ਏਬੀਜੀ ਜਿਹੜੀ ਤੁਸੀਂ ਸਮਝਣਾ ਚਾਹੁੰਦੇ ਹੋ ਨਾ, ਲੋਕਾਂ ਤੱਕ ਤਾਂ ਗੱਲ ਜਾਣ ਹੀ ਨਹੀਂ ਦਿੰਦੇ ਤੁਸੀਂ। ਅੱਜ ਮੈਂ ਇੱਕ ਘੰਟੇ ਦਾ ਵੇਖੀ ਜਾਂਦਾ, ਪਹੁੰਚਾਓ। ਮੈਂ ਇੱਕ ਬੇਨਤੀ ਕਰਦਿਆਂ ਕਿ ਦੇਖੋ, ਪ੍ਰਧਾਨ ਮੰਤਰੀ ਸਾਹਿਬ ਨੇ 24 ਤਰੀਕ ਦੇ ਆਪਦੇ ਭਾਸ਼ਣ ਦੇ ਵਿੱਚ ਕਿਹਾ ਵੀ ਇਹ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਕੋਰੀਡੋਰ ਹੀ ਨਹੀਂ ਹੈ, ਇਹ ਸਾਡੇ ਦਿਲ ਦੋਨਾਂ ਦੇਸ਼ਾਂ ਦੇ ਦਿਲਾਂ ਦੇ ਰਸਤੇ ਵੀ ਖੋਲ ਸਕਦਾ। ਬੜੀ ਵੱਡੀ ਗੱਲ ਕਹੀ ਹੈ ਇੱਕ ਗੱਲ। ਦੂਜੀ, ਮੈਂ ਤੁਹਾਨੂੰ ਮਜਬੂਰੀ ਪਾਕਿਸਤਾਨ ਦੀ ਵੀ ਦੱਸਦੀ ਹੈ ਕਿ ਕੀ ਮਜਬੂਰੀ, ਅੱਜ ਸਾਰੇ ਪਾਸਿਓਂ ਉਹਦਾ ਹੱਥ ਰੁਕਿਆ। ਇਹ ਰਸਤੇ ਦੇ ਬਹਾਨੇ ਜੇ ਦੋਨਾਂ ਦੇਸ਼ਾਂ ਦੇ ਹੱਥ ਅੱਗੇ ਨੂੰ ਵੱਧਦੇ ਆ ਤਾਂ ਮੇਰਾ ਖਿਆਲ ਹੈ ਕਿ ਪੰਜਾਬ ਦਾ ਖਾਸ ਕਰਕੇ ਤੇ ਪਾਕਿਸਤਾਨ ਦਾ ਵੀ ਤੇ ਹਿੰਦੁਸਤਾਨ ਪਾਕਿਸਤਾਨ ਦਾ ਦੋਨਾਂ ਤਰ੍ਹਾਂ ਦਾ ਹੀ ਇਹਦੇ 'ਚ ਫੈਸਲਾ। ਇੱਕ ਜਿਹੜੀ ਲਾਸਟ ਲਾਈਨ ਦੇ ਵਿੱਚ ਮੈਂ ਗੱਲ ਕਰਨੀ ਹੈ, ਅੱਜ ਸਾਨੂੰ ਅਰਦਾਸਾਂ ਕਿਉਂ ਕਰਨੀਆਂ ਪਈਆਂ, ਕਿਉਂ ਇੰਨਾ ਕੁਛ ਕਰਨਾ ਪਿਆ? ਮੈਂ ਇੱਕ ਗੱਲ ਕਹੂੰਗਾ ਕਿ ਉਸ ਵੇਲੇ ਦੇ ਉਹ ਦੋਵੇਂ ਜ਼ਿੰਮੇਵਾਰ ਬੰਦੇ ਜਿਨ੍ਹਾਂ ਨੇ ਰਾਜ ਸੱਤਾ ਦੀ ਭੁੱਖ ਦੇ ਵਿੱਚ ਪੰਜਾਬ ਨੂੰ ਪਾੜਿਆ ਤੇ 10 ਲੱਖ ਲੋਕਾਂ ਦਾ ਨੁਕਸਾਨ ਹੋਇਆ, ਇਹ ਸਭ ਤੋਂ ਵੱਡੀ ਜ਼ਿੰਮੇਵਾਰ ਉਸ ਵੇਲੇ ਦੀ ਲੀਡਰਸ਼ਿਪ ਰਹੀ। ਨਹੀਂ ਤਾਂ ਨਾ ਸਾਡਾ ਦੇਸ਼ ਵੰਡੀਦਾ, ਨਾ ਇਹ ਲਾਂਘੇ ਮੰਗਣੇ ਪੈਂਦੇ ਤੇ ਨਾ ਸਾਨੂੰ ਇਹ ਦਿਨ ਦੇਖਣੇ ਪੈਂਦੇ। ਗੁਰਿੰਦਰ ਵਾਲੀ, ਹੁਣ ਕੀ ਮੰਗੀਏ? ਨਾ ਕਹਿੰਦੇ ਲਾਂਘੇ ਮੰਗਣੇ ਪੈਂਦੇ ਜੇ ਉਦੋਂ ਸਾਰਾ ਕੁਝ ਕੀਤਾ ਹੁੰਦਾ, ਜੇ ਹੁਣ ਸਿਆਸਤ ਨੂੰ ਸੋਝੀ ਆ ਜਾਵੇ, ਹੁਣ ਜੇ ਲਾਂਘੇ ਖੁੱਲਦੇ ਪਏ ਹੈ ਕਿ ਤੇ ਲਾਂਘੇ ਹੋਰ ਖੁੱਲ ਜਾਣਗੇ। ਗੁੱਡ, ਵੈਰੀ ਗੁੱਡ, ਬਿਲਕੁਲ, ਤੁਸੀਂ ਬਹੁਤ ਅੱਛੀ ਗੱਲ ਕੀਤੀ। ਮੈਂ ਇਹੀ ਗੱਲ ਕਹਿੰਦਾ ਨਾ, 70 ਸਾਲ ਦੇ ਤੁਸੀਂ ਉਹਦਾ ਨਾ, 70 ਸਾਲ ਦਾ ਮੈਂ ਹਾਂ। ਅਗਰ ਪਿਛਲੀਆਂ ਗੱਲਾਂ ਕੋਈ ਗਲਤੀਆਂ ਹੋਈਆਂ ਜਾਂ ਅੱਛੀਆਂ ਹੋਈਆਂ ਜਾਂ ਮਾੜੀਆਂ ਹੋਈਆਂ, ਆਪਾਂ ਅੱਜ ਦੀ ਸਿਚੁਏਸ਼ਨ ਨੂੰ ਦੇਖੀਏ, ਆਪਾਂ ਅੱਜ ਦੇ ਟਾਈਮ ਨੂੰ ਦੇਖੀਏ, ਅੱਜ ਆਪਾਂ ਸਮਾਂ ਦੇਖੀਏ ਕਿ ਅੱਜ ਕੀ ਹੋਇਆ। ਮੈਂ ਤਾਂ ਦੋਨਾਂ ਨੂੰ ਮੁਬਾਰਕਬਾਦ ਦਿੰਦਾ, ਉੱਧਰ ਦੇ ਪ੍ਰਧਾਨ ਮੰਤਰੀ ਨੂੰ ਵੀ ਮੁਬਾਰਕ ਦਿੰਦੇ ਆ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਵੀ ਮੁਬਾਰਕਬਾਦ ਦਿੰਦੇ ਆ। ਸਿਆਸਤ ਦੀ ਗੱਲ ਬਾਤ ਦੀਏ ਕਿ ਕਈ ਲੜਾਈ ਹੋਇਆ, ਕੀ ਝਗੜਾ ਹੋਇਆ, ਜੇ ਕੋਈ ਉੱਥੇ ਮਾੜੀ ਗੱਲ ਹੋ ਗਈ ਤਾਂ ਸਟੇਟ ਗੌਰਮੈਂਟ ਦੇ ਹੈਗਾ, ਜੇ ਉੱਥੇ ਕੋਈ ਚੰਗੀ ਗੱਲ ਹੋ ਗਈ ਤਾਂ ਸੈਂਟਰ ਗੌਰਮੈਂਟ ਦਾ ਹੈਗਾ, ਜੇ ਬੁਲਾਵਾ ਅਸੀਂ ਨਹੀਂ ਦਿੱਤਾ ਹੈਗਾ ਤੇ ਸੈਂਟਰ ਤੁਸੀਂ ਇਹ ਨਿਕਲ। ਤੁਸੀਂ ਹੁਣ ਸਾਡੀ ਜ਼ਿੰਮੇਵਾਰੀ ਲੈ ਲਓ ਨਾ। ਨਹੀਂ, ਅਸੀਂ ਕਿਵੇਂ ਲੈ ਲਈਏ? ਸਮਾਗਮ ਖਰਾਬ ਹੋਇਆ, ਸਾਡੀ ਸਾਰੀ ਜ਼ਿੰਮੇਵਾਰੀ। ਨਹੀਂ, ਅਸੀਂ ਕਿਉਂ ਕਰੀਏ ਬਈ ਗੱਲ? ਅਸੀਂ ਇਹ ਕਹਿ ਦਈਏ ਸਾਡੇ ਹੱਥ ਕਰ ਦਿੰਦੇ ਸਾਰੀ ਚੀਜ਼, ਅਸੀਂ ਵਧੀਆ ਕਰਕੇ ਦਿਖਾਉਂਦੇ, ਅਸੀਂ ਸਾਰੀ ਗੱਲ ਵਧੀਆ ਕਰਦੇ ਜੋ ਕੁਝ ਹੁੰਦਾ। ਤੁਸੀਂ ਆਪ ਤੇ ਸਿਆਸਤ ਕਰ ਰਹੇ ਹੋ, ਆਪ ਤਾਂ ਤੁਸੀਂ ਗੱਲ ਕਰ ਰਹੇ ਹੋ, ਆਪ ਹੀ ਸਾਰੀ ਗੱਲ ਕਰ ਰਹੇ ਹੋ, ਫੰਕਸ਼ਨ ਨੂੰ ਤੁਸੀਂ ਖਰਾਬ ਕਰ ਰਹੇ ਹੋ। ਫਿਰ ਤੁਸੀਂ ਇਹ ਕਹਿੰਦੇ ਹੋ ਕਿ ਅਸੀਂ ਜਵਾਬ ਹੀ ਨਾ ਦਈਏ ਅੱਗੋ, ਜੇ ਤੁਸੀਂ ਕੁਐਸਚਨ ਕਰੋਗੇ ਮੈਂ ਤੁਹਾਡੇ ਤੇ ਹੀ ਲੈ ਰਿਹਾ, ਤੁਸੀਂ ਕੁਐਸਚਨ ਕਰੋਗੇ ਜਵਾਬ ਦੇਣਾ ਪਏਗਾ। ਮਗਰ ਮੈਂ ਫਿਰ ਇੰਨੀ ਗੱਲ ਦੁਬਾਰਾ ਕਹਿਣਾ ਚਾਹਾਂਗਾ, ਦੋਨੋਂ ਪ੍ਰਧਾਨ ਮੰਤਰੀਆਂ ਦੇ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਜੀ ਐਂਡ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਜੀ ਨੂੰ, ਦੋਨਾਂ ਨੂੰ ਅਸੀਂ ਮੁਬਾਰਕਬਾਦ ਦੇਵਾਂਗੇ। ਸਿਆਸਤ ਦੀ ਗੱਲ ਸਾਰੀ ਬਾਤ ਨੀਲਗਰ ਸਾਹਿਬ, ਸਿਆਸਤ ਛੱਡੋ, ਸਾਂਝ ਅਪਣਾਓ। ਸਿੱਧੀ ਜੀ ਗੱਲ ਦੇਖੋ, ਜਿਹੜਾ ਹੈਗਾ ਆਮ ਆਦਮੀ ਪਾਰਟੀ ਉਸਨੂੰ ਇੱਕ ਸੰਭਾਵਨਾ ਦੇ ਤੌਰ ਤੇ ਦੇਖਦੀ ਹੈ, ਜਿਸ ਦਾ ਜ਼ਰੀਆ ਭਾਵੇਂ ਨਵਜੋਤ ਸਿੱਧੂ ਬਣਿਆ ਹੈਗਾ। ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੋਰੀਡੋਰ ਦੇ ਥਰੂ ਪੰਜਾਬ ਦੀ ਆਰਥਿਕ ਹਾਲਤ ਵੀ ਜਾਨੀ ਕਿ ਮਜ਼ਬੂਤ ਹੋਏਗੀ, ਸਮਾਜਿਕ ਭਾਈਚਾਰਾ ਵੀ ਵਧੇਗਾ, ਔਰ ਹੋ ਸਕਦਾ ਜਿਹੜਾ ਪੰਜਾਬ ਤੇ ਪਾਕਿਸਤਾਨ ਦੇ ਵਿੱਚ ਇਸ ਟਾਈਮ ਜਿਹੜੀ ਕਿ ਟੈਂਸ਼ਨ ਚੱਲ ਰਹੀ ਹੈ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖਤਮ ਹੋ। ਚਲੋ, ਬਹੁਤ ਪੋਜ਼ਿਟਿਵ ਹੈ। ਡਾਕਟਰ ਲੋ, ਲਾਸਟ ਕਮੈਂਟ ਤੁਹਾਡੇ ਚਾਹੀਦੇ ਆ। ਦੇਖੋ ਡਾਕਟਰ ਲੋ, ਡਾਕਟਰ ਲੋ, ਹਮੇਸ਼ਾ ਇਹ ਹੁੰਦਾ ਕਿ ਜਦੋਂ ਵੀ ਹਾਲਾਤ ਹੈ ਸੁਖਾਵੇਂ ਨਹੀਂ ਦਿੰਦੇ ਸਰਹੱਦਾਂ ਤੇ, ਆਹ ਬੰਦ ਕਰ ਦਿਓ, ਆਹ ਬੰਦ ਕਰ ਦਿਓ, ਅਸੀਂ ਮਠਿਆਈ ਨਹੀਂ ਦੇਣੀ, ਹੁਣ ਲਾਂਘੇ 'ਤੇ ਵੀ ਸਵਾਲ ਉੱਠਿਆ ਕਰਨਗੇ। ਮੇਰਾ ਸਵਾਲ ਇਹ ਹੈ ਕਿ ਉਸ ਧਰਮ ਦੇ ਸਾਰੇ ਸਥਾਨ ਨੂੰ ਉਸ ਸਿਆਸਤ ਤੋਂ, ਉਸ ਦਹਿਸ਼ਤਗਰਦੀ ਤੋਂ ਪਾਸੇ ਰੱਖਿਆ ਜਾ ਸਕਦਾ? ਬਿਲਕੁਲ ਨਹੀਂ ਰੱਖਿਆ ਜਾ ਸਕਦਾ। ਇਸ ਕਿਸਮ ਦੀ ਸੈਗਰੀਗੇਸ਼ਨ ਹੋ ਹੀ ਨਹੀਂ ਸਕਦੀ ਜਿਹੜੀ ਗੁਰੂ ਨਾਨਕ ਨੇ ਕਲੀਅਰ ਕੱਟ ਟਰਮ ਦੇ ਵਿੱਚ ਕਹੀ ਹੋਈ ਹੈ। ਸਪਿਰਚੁਅਲਿਟੀ ਅਤੇ ਇੰਪੀਰੀਕਲ ਲਾਈਫ ਇਜ਼ ਵਨ, ਇੱਕ ਸਿਧਾਂਤ ਆ ਮੀਰੀ ਪੀਰੀ ਅਤੇ ਦੋ ਸਿਧਾਂਤ ਨਹੀਂ, ਮਾਫ਼ ਕਰਨਾ, ਇਹ ਗੱਲ ਅੰਡਰਸਟੈਂਡ ਕਰ ਲੈਣੀ ਚਾਹੀਦੀ ਹੈ। ਠੀਕ ਹੈ, ਹੁਣ ਦੂਸਰੀ ਇੰਪੋਰਟੈਂਟ ਗੱਲ ਆ ਜਨਰਲ ਬਾਜਵਾ ਦੀ। ਮੈਂ ਸਮਝਦਾ ਉਸਨੇ ਇਤਨੀ ਜ਼ਬਰਦਸਤ ਪੋਲੀਟਿਕਸ ਖੇਡੀ ਆ ਦੈਟ ਦੇ ਹੈਵ ਪੁੱਟ ਦੀ ਇੰਡੀਅਨ ਸਟੇਟ ਐਂਡ ਦੀ ਇੰਡੀਅਨ ਜੋ ਹਾਈ ਡਿਗਨਿਟਰੀਜ਼ ਆ ਪ੍ਰਾਈਮ ਮਿਨਿਸਟਰ ਤੋਂ ਡਾਊਨ ਤੱਕ, ਉਹਨਾਂ ਨੂੰ ਹੀ ਹੈਜ਼ ਪੁਸ਼ ਦੈਮ ਇਨ ਟੂ ਦੀ ਕਾਰਨਰ। ਉਹਨਾਂ ਕੋਲ ਰਸਤਾ ਕੋਈ ਛੱਡਿਆ ਹੀ ਨਹੀਂ। ਆਈ ਮੀਨ ਹੀ ਇਜ਼ ਏ ਵੈਰੀ ਗ੍ਰੇਟ ਡਿਪਲੋਮੈਟ ਐਂਡ ਵੈਰੀ ਗ੍ਰੇਟ ਪੋਲੀਟੀਸ਼ੀਅਨ ਬਾਜਵਾ, ਅਪਾਰਟ ਫਰੋਮ ਬੀਇੰਗ ਦੀ ਜਨਰਲ ਆਫ ਐਨ ਆਰਮੀ। ਤੋ ਇਸ ਕਿਸਮ ਦੀ ਡਿਪਲੋਮੇਸੀ ਆ ਉਸਨੂੰ ਹੈਂਡਲ ਕਰਨਾ ਬੜਾ ਮੁਸ਼ਕਿਲ ਹੁੰਦਾ, ਜਿਸ ਦੇ ਵਿੱਚ ਮੈਂ ਸਮਝਦਾ ਹਿੰਦੁਸਤਾਨ ਦੀ ਸਟੇਟ ਫੇਲ ਹੋ ਚੁੱਕੀ ਹੈ।
ਮੁਸ਼ਕਿਲ ਹੈ, ਬਹੁਤ ਉਮੀਦ ਨਹੀਂ ਹੈਗੀ ਤੁਹਾਨੂੰ, ਮੁਸ਼ਕਿਲ ਹੈ, ਇੰਟੈਂਸ਼ਨਸ ਇੰਟੈਂਸ਼ਨਸ ਆਰ ਮੈਲਾਫਾਈਡ, ਇੰਟੈਂਸ਼ਨ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਤੇ ਜਿਸ ਤਰ੍ਹਾਂ ਜਨਾਜ਼ਾ ਨਿਕਲਿਆ ਉੱਥੇ ਸਪੀਚਾਂ ਦੇ ਵਿੱਚ, ਅਨਫੋਰਚੂਨੇਟਲੀ ਅਕਾਲੀਆਂ ਵੱਲੋਂ ਵੀ ਔਰ ਕਾਂਗਰਸ ਵੱਲੋਂ ਵੀ ਔਰ ਵੈਂਕਟਾ ਨਾਇਡੂ ਵੱਲੋਂ ਵੀ, ਦਿਸ ਇਜ਼ ਅ ਵੈਰੀ ਗ੍ਰੇਟ ਟ੍ਰੈਜੇਡੀ ਐਂਡ ਦਿਸ ਹੈਸ ਗਿਵਨ ਮੈਨੂੰ ਇੱਕ ਗੱਲ ਢਿੱਲੋਂ ਸਾਹਿਬ ਡਿਸਅਪਾਇੰਟਮੈਂਟ ਕਿ 84 ਦੀ ਗੱਲ ਕਰ ਲੈਣਾ ਪੰਜਾਬ ਦੀ ਧਰਤੀ ਤੇ ਕੀ ਗਲਤ ਸੀ? ਨਹੀਂ, ਪੰਜਾਬ ਦੀ ਧਰਤੀ ਤੇ ਗੱਲ ਕਰਨੀ ਗਲਤ ਨਹੀਂ ਹੈਗੀ, ਪਰ ਉਸ ਮੌਕੇ ਤੇ ਸਭ ਗਲਤ ਕੁਝ ਕਰ ਦਿੱਤੇ, ਬਰੇਡੇ ਕਰ ਇੰਟੈਂਸ਼ਨਸ ਕਿੰਦੀ ਸਹੀ ਹੋਣੀ ਚਾਹੀਦੀ ਹੁਣ, ਇੱਕ ਇੰਟੈਂਸ਼ਨ ਤੇ ਸਵਾਲ ਚੁੱਕਦੇ ਪਏ, ਨਹੀਂ ਇੰਟੈਂਸ਼ਨ ਤੇ ਕਿੰਦੀ ਸਹੀ ਕਰਨੀ, ਇੰਟੈਂਸ਼ਨ ਕਿੰਦੀ ਸਹੀ ਕਰਨੀ, ਦੋਵਾਂ ਮੁਲਕਾਂ ਦੀ ਸਿਆਸਤ ਦੀ ਇੰਟੈਂਸ਼ਨ ਠੀਕ ਕਰਨੀ ਹੈ, ਦੋਵਾਂ ਮੁਲਕਾਂ ਸਹੀ ਹੋਣੀ ਚਾਹੀਦੀ ਹੈ, ਪਰ ਮੈਂ ਬਾਜਵਾ ਦੀ ਗੱਲ ਕਰਨਾ ਚਾਹੁੰਦਾ। ਦੇਖੋ ਅਗਰ ਉਹ ਅੱਤਵਾਦ ਤੇ ਕੰਟਰੋਲ ਕਰ ਲੈ, ਅੱਤਵਾਦ ਤੇ ਕੰਟਰੋਲ ਕਿੱਦਾਂ ਕਰਦਾ ਜਿਹਾਦੀ ਜਥੇਬੰਦੀਆਂ ਦੇ, ਤੇ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡਾ ਉਪਰਾਲਾ ਹੋਏਗਾ ਔਰ ਉਹ ਆਪਣੀ ਸਰਕਾਰ ਨੂੰ ਇਨਫਲੂਐਂਸ ਕਰ ਸਕੇਗਾ, ਇਹਦੇ ਨਾਲ ਆਰਥਿਕ ਤੌਰ ਤੇ ਬੜਾ ਲਾਭ ਹੋਣ ਵਾਲਾ ਹੈ। ਜੇ ਵਾਜਪਾਈ ਸਾਹਿਬ ਨੇ ਦੋ ਲਾਂਘੇ ਖੋਲੇ ਸੀ ਕਸ਼ਮੀਰ 'ਚ, ਦੂਜੇ ਲੋਕ ਉਹਨਾਂ ਨੂੰ ਕਸ਼ਮੀਰੀਆਂ ਨੂੰ ਜੋੜਨ ਵਾਸਤੇ, ਇੱਕ ਉੱਥੇ ਬਿਜ਼ਨਸ ਹੀ ਸ਼ੁਰੂ ਹੋ ਗਿਆ ਚੱਕਾਂ ਦੀ ਬਾਗ ਤੁਰੀ ਸੈਕਟਰ 'ਚੋਂ, ਮੈਂ ਤੇ ਇੱਕ ਇੱਕ ਚੱਪਾ ਦੇਖਿਆ। ਸਾਰਕ ਦਾ, ਜੇ ਸਾਰਕ ਦਾ ਸੱਦਾ ਹੁੰਦਾ ਪ੍ਰਧਾਨ ਮੰਤਰੀ ਕਬੂਲਣਗੇ ਭਾਰਤ ਦੇ, ਜੇ ਸਾਰਕ ਸੰਮੇਲਨ ਦਾ ਸੱਦਾ ਹੁੰਦਾ ਭਾਰਤ ਦੇ ਪ੍ਰਧਾਨ ਮੰਤਰੀ ਕਬੂਲਣਗੇ? ਉਹ ਮੇਰਾ ਖਿਆਲ ਹੈ ਹੁਣ ਤੇ ਉਹ ਕਾਰਨਰ ਹੋ ਚੁੱਕੇ ਨੇ ਤੇ ਉਹਨਾਂ ਨੂੰ ਜਾਣਾ ਚਾਹੀਦਾ ਹੈ ਕਿ ਜੋ ਵੀ ਆਪਣੀ ਗੱਲਬਾਤ ਹੈ ਉੱਥੇ ਰੱਖਣ, ਇਹ ਕਰਤਾਰ ਸਾਹਿਬ ਦੇ ਲਾਂਘੇ ਨਾਲ ਨਾ ਜੋੜਨ। ਮੈਂ ਸੋਚਦਾ ਹਾਂ ਹੋਣੀ ਚਾਹੀਦੀ ਹੈ ਡਾਇਲੋਗ, ਹੋਣੀ ਚਾਹੀਦੀ ਹੈ ਗੱਲਬਾਤ, ਹੋਣੀ ਚਾਹੀਦੀ ਹੈ। ਦੇਖੋ ਟੇਬਲ ਤੇ ਟਾਕ, ਦੇਖੋ ਇੱਕ ਇੱਕ ਛੋਟੀ ਗੱਲ ਕਰ, 2003 ਚ ਇਹ ਮੁਸ਼ਰਫ ਦੇ ਨਾਲ, ਉਹ ਫੌਜੀ ਵੀ ਸੀਗਾ ਤੇ ਸ਼ਾਸਕ ਵੀ ਸੀਗਾ, ਤੇ ਉਹਦੇ ਨਾਲ ਜੇਕਰ ਵਾਜਪਾਈ ਸਾਹਿਬ ਨੇ ਕੀਤਾ ਤੇ ਉਦੋਂ ਜੰਗਬੰਦੀ ਐਲਾਨੀ ਗਈ, ਬੜਾ ਫਾਇਦਾ ਹੋਇਆ, ਤਾਰਾਂ ਲੱਗ ਗਈਆਂ ਸਾਡੀਆਂ, ਤੇ ਇਸ ਵਾਸਤੇ ਗੱਲਬਾਤ ਤੇ ਹਰ ਚੀਜ਼ ਦਾ ਡਾਇਲੋਗ ਹੋਣੇ ਚਾਹੀਦੇ। ਬਹੁਤ ਬਹੁਤ ਧੰਨਵਾਦ ਅਗਲੀ ਸਰਕਾਰ ਤੇ ਨਾ ਛੱਡ ਦੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਬ੍ਰਿਗੇਡੀਅਰ ਕਾਲੋ ਤੁਹਾਡਾ, ਡਾਕਟਰ ਤੁਹਾਡਾ, ਗੁਰਿੰਦਰਵਾਲੀ ਤੁਹਾਡਾ, ਚੰਨੀ ਬਰਾੜ ਤੁਹਾਡਾ, ਨੀਲ ਵਰਗ ਤੁਹਾਡਾ, ਸਾਰੇ ਮਹਿਮਾਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਗੱਲਬਾਤ ਹੋਵੇਗੀ ਤਾਂ ਹੀ ਗੱਲਬਾਤ ਅੱਗੇ ਤੁਰੇਗੀ, ਜੇ ਗੱਲਬਾਤ ਨਹੀਂ ਕਰੋਗੇ ਤਾਂ ਇਹ ਗੱਲਬਾਤ ਰੁਕ ਜਾਵੇਗੀ। ਗੱਲਬਾਤ ਕਰਨ ਲਈ ਇਹ ਲਾਂਘੇ ਦਾ ਉਸਰਨਾ ਜ਼ਰੂਰੀ ਹੈਗਾ, ਜੋ ਲਾਂਘਾ ਉਸਰ ਜਾਵੇਗਾ ਫਿਰ ਦੋਸਤੀ ਦਾ ਪੁੱਲ, ਸਾਰੇ ਕਹਿ ਰਹੇ ਤਿਆਰ ਹੋ ਰਿਹਾ, ਇਹ ਦੋਸਤੀ ਦੇ ਪੁੱਲ 'ਤੇ ਕੌਣ ਕੌਣ ਜਾਵੇਗਾ, ਅਸੀਂ ਇੰਤਜ਼ਾਰ ਕਰ ਰਹੇ ਹਾਂ। ਬਹੁਤ ਧੰਨਵਾਦ।